जस टीवी देख रहे हो तुसीं, मैं के पी सिंह, तुहाड़ा स्वागत करता। बरगाड़ी बेअदबी, बरगाड़ी दे नाल जुड़े हुए होर जिहड़े मामले है कि चाहे वह बहबल कला गोलीकांड होवे, चाहे कोटपुरा गोलीकांड होवे, उस सारे मामलों के हजे हिसाब बाकी है कि ये सारे मामले की जांच चल रही है कि है। कैप्टन सरकार कहती है, दावा करती है कि असी सारे गुनाह का हिसाब करांगे। ये सब के विचाले सिख जथेबंदियां गुस्से में है, वो प्रोटेस्ट कर रही हैं क्योंकि बेअदबी मामले के सीबीआई की क्लोजर रिपोर्ट दाखिल हो चुकी है, उससे सुनवाई होनी है। इस दे नाल ही नकोदर गोलीकांड 33 साल पुराना, उससे भी सुनवाई हो रही है क्योंकि एक पीड़ित के पिता ने यह पटीशन पाई हुई है, उससे नोटिस जारी हो गया। उस नोटिस के विचारे सवाल पूछे जा रहा है कि 33 साल बाद अज भी नोटिस जारी हो रहा है, जस्टिस गुरनाम सिंह की रिपोर्ट आई है, उस तो बाद कीता की क्या है। बहुत सारे यहोजे सवाल है, इस करके सानू सवाल पूछना पै रहा। बरगाड़ी तो नकोदर तक गुनाह का हिसाब कदों? दो तस्वीरां नाल आगाज़ करां कि अज की डिबेट का। यह तस्वीरां ने बरगाड़ी बेअदबी मामले नाल जुड़ी हुई एक तस्वीर जिहड़ी चंडीगढ़ के सीबीआई दी क्लोजर रिपोर्ट के खिलाफ सिख जथेबंदियों में गुस्सा पाया गया। वो सीबीआई दफ्तर नूं घेरना चाहुंदे सीगे, पर इस सब के विचाले पुलिस ने इन्हां रोक लिया। हालांकि कई है जिहड़े सिख आगू है वो जख्मी भी होए। पानी दीआं विछाड़ां तस्वीरां तुसीं देख रहे हो, तो इस सब के विचाले इन्होंने कहा कि शांतमई धरना देना, इस सब के बावजूद इन्होंने पानी दीआं विछाड़ां सिटियां खियां क्योंकि कहिंदे आ कानून का उल्लंघन हो रहा, तो इस करके उन्होंने रोकया गया है। पर सिख जथेबंदियों ने इस सब के विचाले मंग पत्र सौंपया है सीबीआई नूं, तो इस मंग पत्र के अगे की हुंदा है, सवाल बहुत सारे है। दूजी तस्वीर तुसीं देख रहे हो नकोदर गोलीकांड मामला, 33 साल पुराना मामला है। तो इस मामले के पटीशन पाई जा रही है, तो इस पटीशन ते सुनवाई हुई है। तो इस सुनवाई के विचाले मृतक रविंदर सिंह लित्रा के पिता बलदेव सिंह लित्रा ने यह पटीशन पाई है, तो इस पटीशन द्वारा नोटिस हो गया, नोटिस होया सूबा सरकार के गृह महकमे नूं ते तत्काली एडीसी दरबारा सिंह गुरु नूं, जिहड़े कि हुण अकाली आगू ने, उन्हां नूं तत्काली SSP मुहम्मद इजहार आलम नूं ते तत्काली SP ऑपरेशन AK शर्मा ते कतल का केस दर्ज करन दी मांग कीती जा रही है। तो इन्हां नूं नोटिस हो गया, 14 अगस्त तक इन्हां नूं जवाब देना है। ये दो तस्वीरां पंजाब की सियासत को तपा रही ने। सवाल एक पूछा, बड़ा सवाल इस बहस के पूछा जाएगा कि बरगाड़ी ते नकोदर मामले च इंसाफ लिए चुके जा रहे सवालों का जवाब मिलेगा। यह सवाल इस करके क्योंकि जवाब का अजे भी इंतजार है। 4 साल तकरीबन बरगाड़ी मामले हो चले है, 33 साल नकोदर कांड हो चले हो चुके हैं। पैनल साडा मौजूद है, गाना तुहाडा तारफ करा रहे हैं हरचंद सिंह बाट, सीनियर एडवोकेट ने, लीगल जानकारियां सानू देन के बाट साहब तुहाडा बहुत स्वागत है। मालवंत सिंह माली पोलीटिकल कमेंटेटर तौर पर साडा मौजूद रहन के, माली साहब तुहाडा बहुत स्वागत है। अमरजीत सिंह तारनी श्रोमणी अकाली दल बुला रहे, तारनी साहब तुहाडा बहुत स्वागत है। गोटा सिंह बराकी पंजाब एकता पार्टी के बुला रहे, बराकी साहब तुहाडा बहुत स्वागत है। करैल से पीर अहमद श्रोमणी अकाली दल टकसाली के बुला रहे, पीर अहमद साहब तुहाडा बहुत स्वागत है। पीर अहमद साहब इस करके सद्या क्योंकि नकोदर कांड के जिहड़े नौजवानों नूं मारिया गया है उन्हां नाल इन्हां दा खास तअल्लुक सी क्योंकि वह फैडरेशन नाल संबंध रखते सी, ते पीर अहमद साहब का पुराना जिहड़ा नाता हैगा वह फैडरेशन नाल ही हैगा। पीर अहमद साहब तुहाडा बहुत स्वागत है। सब तो पहला सवाल धारनी साहब तुहानूं करना चाहूँगा। धारनी साहब, जदों नकोदर गोलीकांड होया उदों भी अकाली दल की सरकार सी, जदों बरगाड़ी बेअदबी हुंदी है गोलीकांड हुंदा उदों भी अकाली दल की सरकार सी, ते अकाली दल हमेशा कहिंदा कि असीं सिख हितैषी हैगे आ, ते सिख अजे भी इंसाफ पालदे पिया, अकाली दल कर की रहा? थोड़ी गल बिल्कुल ठीक हैगी है कि उदों भी सरकार अकाली दल सी, हुण भी अकाली दल दी सी, पर शरारती लोग जिहड़े हैगे आ उह किते ना किते उस तरह उस ताकां दे विच रहिंदे हैगे आ कि किसे ना किसे तरह जिहड़ी हैगी आ सूबे दी जिहड़ी शांति हैगी आ उहनूं किसे ना किसे तरह अग लाई जावे। ये जिहड़ा उस टाइम दा भी लगभग दोवें इंसीडेंट्स हैगे आ सेम ही हैगे आ, उस टाइम भी श्री गुरु ग्रंथ साहिब दे पावन जिहड़े सरूप हैगे आ ਉਹਨਾਂ ਨੂੰ ਕਿਸੇ ਨੇ ਅਗਨ ਭੇਟ ਕਰਤਾ ਸੀ ਔਰ ਲੋਕ ਜਿਹੜੇ ਹੈਗੇ ਆ ਉਸ ਦੇ ਵਿੱਚ ਬੈਠੇ ਸੀ। ਅਕਾਲੀ ਦਲ ਨੂੰ ਇਸ ਗੱਲ ਦਾ ਅਫਸੋਸ ਹੈਗਾ ਕਿ ਦਰਬਾਰਾ ਸਿੰਘ ਗੁਰੂ ਨੂੰ ਉਹਨਾਂ ਨੇ ਪਾਰਟੀ ਵਿੱਚ ਸ਼ਾਮਲ ਕੀਤਾ, ਉਹਨਾਂ ਨੂੰ ਟਿਕਟਾਂ ਦਿੱਤੀਆਂ, ਭਦੌੜ ਤੋਂ ਲੜਵਾਇਆ ਗਿਆ ਤੇ ਹੁਣ ਇਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ ਲੜਵਾਇਆ ਗਿਆ। ਨਹੀਂ ਨਹੀਂ, ਅਕਾਲੀ ਦਲ ਨੂੰ ਕੋਈ ਅਫਸੋਸ ਹੈਗਾ? ਨਹੀਂ ਨਹੀਂ, ਇਹ ਸਵਾਲ ਇਸ ਕਰਕੇ ਆ, ਨਹੀਂ ਅਫਸੋਸ ਨਾ ਧਾਰਨੀ ਸਾਹਿਬ, ਸਵਾਲ ਇਸ ਕਰਕੇ ਆ ਕਿਉਂਕਿ ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਹੈਗੇ ਆ ਉਹਨਾਂ ਨੂੰ ਕਾਂਗਰਸ ਹੈ ਟਿਕਟਾਂ ਦੇ ਕੇ ਨਵਾਜਦੀ ਰਹੀ ਆ, ਕਿ ਅਕਾਲੀ ਦਲ ਤੇ ਉਹ ਸਵਾਲ ਨਹੀਂ ਪੁੱਛਣੇ ਚਾਹੀਦੇ? ਹਾਂ ਨਹੀਂ, ਮੈਂ ਉਹਦਾ ਜਵਾਬ ਦੇ ਰਿਹਾ ਨਾ। ਦੇਖੋ ਜਿਹੜਾ ਦਰਬਾਰਾ ਸਿੰਘ ਗੁਰੂ ਵਾਲੀ ਗੱਲ ਕਰ ਰਹੇ ਹੈਗੇ ਆ ਤੁਸੀਂ, ਉਹਦੇ 'ਤੇ ਉਸੇ ਟਾਈਮ ਜਿਹੜਾ ਹੈਗਾ ਉਹ ਬਰਨਾਲਾ ਸਾਹਿਬ ਦੀ ਸਰਕਾਰ ਸੀ। ਬਰਨਾਲਾ ਸਾਹਿਬ ਨੇ ਜਿਹੜੀ ਹੈਗੀ ਆ ਇੱਕ ਕਮਿਸ਼ਨ ਦਾ ਜਿਹੜਾ ਗਠਿਤ ਕਰਤਾ ਸੀ,
ਔਰ ਉਸ ਕਮਿਸ਼ਨ ਦੇ ਵਿੱਚ ਗੁਰਨਾਮ ਸਿੰਘ ਉਹਨਾਂ ਨੇ ਆਪਣੀ ਰਿਪੋਰਟ ਦਿੱਤੀ ਹੈਗੀ। ਅਕਾਲੀ ਦਲ ਨੂੰ ਕੋਈ ਅਫਸੋਸ ਹੈ ਜਾਂ ਨਹੀਂ? ਨਹੀਂ, ਬਿਲਕੁਲ ਉਸ ਘਟਨਾ ਦਾ ਅਫਸੋਸ ਹੈ, ਪਰ ਦਰਬਾਰਾ ਸਿੰਘ ਗੁਰੂ ਤੇ ਮੁਹੰਮਦ ਇਜ਼ਹਾਰ ਆਲਮ ਦੇ ਮਾਮਲੇ 'ਚ ਅਕਾਲੀ ਦਲ ਨੂੰ ਅਫਸੋਸ ਹੈ? ਇਜ਼ਹਾਰ ਆਲਮ ਨਹੀਂ, ਬਿਲਕੁਲ ਦਰਬਾਰਾ ਸਿੰਘ ਦੇ ਮਾਮਲੇ ਦੇ ਵਿੱਚ ਔਰ ਮੁਹੰਮਦ ਇਜ਼ਹਾਰ ਆਲਮ। ਦੇਖੋ, ਮੈਂ ਉਹਨਾਂ ਦੀ ਕੋਈ ਵਕਾਲਤ ਨਹੀਂ ਕਰ ਰਿਹਾ ਇਸ ਉਹਦੇ ਤੇ, ਮੌਕੇ ਦੇ ਉੱਤੇ, ਪਰ ਜਿਹੜੀ ਜਸਟਿਸ ਗੁਰਨਾਮ ਸਿੰਘ ਦੀ ਜਿਹੜੀ ਰਿਪੋਰਟ ਆਈ ਹੈਗੀ ਆ, ਜਿਹੜੀ ਫੈਕਟ ਫਾਈਂਡਿੰਗ ਰਿਪੋਰਟ ਆਈ ਹੈਗੀ ਆ, ਉਹਦੇ ਵਿੱਚ ਇਹਨਾਂ ਦਾ ਦੋਹਾਂ ਦਾ ਜਿਹੜਾ ਹੈਗਾ ਕਿਤੇ ਇਹਨਾਂ ਨੂੰ ਦੋਸ਼ੀ ਨਹੀਂ ਠਹਿਰਾਇਆ ਗਿਆ। ਇੱਕ ਅਸ਼ਵਨੀ ਸ਼ਰਮਾ ਜਿਹੜੇ CRP ਦੇ ਜਿਹੜੇ SP ਸੀ, SP ਓਪਰੇਸ਼ਨ, ਉਹਨਾਂ ਤੇ ਸਾਰੀ ਦੀ ਸਾਰੀ ਉਹਨਾਂ ਨੇ ਗਾਦ ਸਿੱਟਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਔਰ ਇਹੀ ਜਿਹੜੀ ਹੈਗੀ ਆ ਰਿਪੋਰਟ ਜਿਹੜੀ ਹੈਗੀ ਆ ਉਹ 2001 ਦੇ ਵਿੱਚ ਟੇਬਲ ਹੋਈ ਹੈ ਵਿਧਾਨ ਸਭਾ, ਜਿਹੜੀ ਜਿਹਦੇ ਬਾਰੇ ਕੋਈ ਚਰਚਾ ਵੀ ਨਹੀਂ ਹੋਈ, ਕਿਸੇ ਨੂੰ ਪਤਾ ਵੀ ਲੱਗਿਆ, ਦੁਬਾਰਾ ਜਵਾਬ ਮੰਗਣੇ ਪਏ ਸੀਗੇ CM ਸਾਹਿਬ ਤੋਂ। ਕਨਾ ਸਪੀਰ ਹਮਤ, ਉਸ ਪੂਰੇ ਮਾਮਲੇ ਦੇ ਵਿੱਚ ਅਕਾਲੀ ਦਲ ਕਿੰਨਾ ਗੁਨਾਹਗਾਰ ਹੈ, ਅਕਾਲੀ ਦਲ ਦੀ ਸਰਕਾਰ ਕਿੰਨੀ ਗੁਨਾਹਗਾਰ ਹੈ, ਉਸ ਵੇਲੇ ਦੇ ਅਫਸਰ ਕਿੰਨੇ ਗੁਨਾਹਗਾਰ ਹੈਗੇ ਆ? ਪੀਰ ਮਸਾਬੇ ਕਹਿੰਦੇ ਆ ਵੀ ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਆਉਂਦੀ, ਉਹਦੇ ਵਿੱਚ ਜ਼ਿਕਰ ਤੱਕ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ। ਦੇਖੋ ਜੀ, ਸਭ ਤੋਂ ਮੇਨ ਗੱਲ ਇਹ ਆ ਕਿ ਜਿਹੜਾ 4 ਫਰਵਰੀ 1986 ਨੂੰ ਇਹ ਘਟਨਾਕ੍ਰਮ ਵਾਪਰਿਆ, ਜਿਸ ਦੇ ਵਿੱਚ ਲੈਲਪੁਰ ਖਾਲਸਾ ਕਾਲਜ ਨਾਲ ਸੰਬੰਧਿਤ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਅਤੇ ਬਾਕੀ ਜਿਹੜੇ ਉਹਨਾਂ ਦੇ ਸਾਥੀ ਜਿਹੜੇ 3 ਨੌਜਵਾਨ ਸੀ ਉਹ ਜਿਹੜੇ ਸ਼ਹੀਦ ਕਰ ਦਿੱਤੇ ਗਏ, ਉਹ ਜੇ ਤੁਸੀਂ ਸਾਰੀ ਰਿਪੋਰਟ ਪੜ੍ਹੋ ਤਾਂ ਉਹਦੇ ਵਿੱਚ ਬੜਾ ਸਾਫ਼ ਅਤੇ ਸਪੱਸ਼ਟ ਲਿਖਿਆ ਕਿ ਪੁਰਅਮਨ ਤਰੀਕੇ ਦੇ ਨਾਲ ਉੱਥੇ ਜਿਹੜਾ ਉਹ ਆਪਣਾ ਮਾਰਚ ਕੱਢ ਰਹੇ ਸੀ, ਕਿਉਂਕਿ ਜਲੋਟਾ ਨਾਂ ਦਾ ਇੱਕ ਜਿਹੜਾ ਸ਼ਿਵ ਸੈਨਾ ਦਾ ਆਗੂ ਸੀ ਉਸ ਨੇ ਭੜਕਾਟ ਪੈਦਾ ਕੀਤੀ ਸੀ, ਔਰ ਉੱਥੇ 5 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਜਿਹੜੇ ਅਗਨ ਭੇਟ ਕੀਤੇ ਗਏ ਸੀ। ਅਤੇ ਉਸ ਵਕਤ ਦੇ ਜਿਹੜੇ DSP ਜਿਹੜੇ ਹੈਗੇ ਸੀ, SHO ਗੋਪਾਲ ਸਿੰਘ ਘੁੰਮਣ, ਅਤੇ ਜਿਹੜੇ ਉਸ ਵੇਲੇ ਦੇ ਉੱਥੇ ਹੋਰ ਅਫੀਸਰ ਸੀ, ਉਹਨਾਂ ਨੇ ਪਹਿਲਾਂ ਹੀ ਇਹ ਗੱਲ ਰਿਪੋਰਟ ਦਿੱਤੀ ਸੀ ਕਿ ਇੱਥੇ ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੈਗਾ ਕਿ ਲਵੀ ਇੱਥੇ ਕੋਈ ਗੋਲੀਬਾਰੀ ਕੀਤੀ ਜਾਵੇ ਜਾਂ ਕੋਈ ਇਸ ਤਰ੍ਹਾਂ, ਲੇਕਿਨ ਉਸ ਦੇ ਬਾਵਜੂਦ ਜਿਹੜਾ AD ਸੀ ਦਰਬਾਰਾ ਸਿੰਘ ਗੁਰੂ, ਜਿਹਦੇ ਕੋਲ ਚਾਰਜ ਸੀ ਉਸ ਦਿਨ ਦਾ ਡਿਪਟੀ ਕਮਿਸ਼ਨਰ ਦਾ, ਇਹਦੇ ਹੁਕਮਾਂ ਦੇ ਨਾਲ ਅਤੇ ਇਜ਼ਹਾਰ ਆਲਮ ਜਿਹੜਾ ਸੀ ਇਹਨਾਂ ਨੇ ਉੱਥੇ ਇੱਕ ਗਿਣੀਮਿਥੀ ਸਾਜਿਸ਼ ਦੇ ਨਾਲ ਜਿਹੜਾ ਸਵਰਨ ਸਿੰਘ ਘੋਟਨਾ ਅਤੇ ਹੋਰ ਜਿਹੜੇ ਅਫੀਸਰ ਸਨ ਇਹ ਮੌਕੇ ਦੇ ਉੱਤੇ ਮੌਜੂਦ ਸਨ, ਜਿਸ ਦੇ ਵਿੱਚ ਉਹ ਨੌਜਵਾਨਾਂ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਫੜ ਕੇ ਉਹਨਾਂ ਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਉਸ ਤੋਂ ਬਾਅਦ ਤੁਸੀਂ ਇਹ ਦੇਖੋ, ਜਥੇਦਾਰ ਕੁਲਦੀਪ ਸਿੰਘ ਵਡਾਲਾ ਜਿਹੜੇ ਹੁਣ ਸਵਰਗਵਾਸ ਹੋ ਚੁੱਕੇ ਨੇ, ਉਹਨਾਂ ਨੇ ਬਕਾਇਦਾ ਧਰਨਾ ਲਾਇਆ, ਧਰਨਾ ਲਾਉਣ ਤੋਂ ਬਾਅਦ ਜਿਹੜੀ ਇਹ ਇਨਕੁਆਇਰੀ ਮਾਰਕ ਕੀਤੀ ਗਈ, ਇਨਕੁਆਇਰੀ ਮਾਰਕ ਕਰਨ ਤੋਂ ਬਾਅਦ ਜਿਹੜੀ ਉਹ ਜਾਂਚ ਹੋਈ, ਜਾਂਚ ਜਿਵੇਂ ਅੱਜ ਮੰਗ ਕੀਤੀ ਜਾ ਰਹੀ ਹੈ, ਅੱਜ ਕਿੰਨੇ ਕਮਿਸ਼ਨ ਬਣ ਗਏ ਆ ਕਿ ਉਹ ਜਨਤਕ ਕੀਤੀ ਜਾਵੇ, ਇਸੇ ਤਰ੍ਹਾਂ ਉਦੋਂ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਨੇ ਜਿਹੜੀ ਰਿਪੋਰਟ ਤਿਆਰ ਕੀਤੀ ਉਹਦੇ ਵਿੱਚ ਬਕਾਇਦਾ ਇਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ। ਉਹ ਰਿਪੋਰਟ ਤੁਸੀਂ ਇਕੱਲਾ ਉਹਦਾ ਅੱਖਰ ਪੜ੍ਹੋ ਤਾਂ ਤੁਹਾਨੂੰ ਪਤਾ ਲੱਗ ਜਾਏਗਾ। ਧਾਰਨੀ ਸਾਹਿਬ ਦੀ ਮਜਬੂਰੀ ਹੈ ਕਿ ਜਦੋਂ ਜਦੋਂ ਵੀ ਵੇਖੋ ਫਾਇਦਾ ਵੀ ਇਹਨਾਂ ਨੇ ਲਿਆ, ਜੇ ਸਿੱਖ ਸੰਘਰਸ਼ ਹੋਇਆ ਜਿਹਦੇ ਵਿੱਚ ਨੌਜਵਾਨ ਸ਼ਹੀਦ ਹੋਏ ਤਾਂ ਉਸ ਤੋਂ ਬਾਅਦ ਇਹਨਾਂ ਨੇ ਕਾਂਗਰਸ ਨੂੰ ਨਿੰਦ ਕੇ ਅਤੇ ਇਹਨਾਂ ਨੇ ਮੌਕੇ ਦੇ ਉੱਤੇ ਆਪਣੀਆਂ ਸਰਕਾਰਾਂ ਬਣਾਈਆਂ। ਮੌਕੇ ਦੇ ਉੱਤੇ 5 ਵਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣ ਗਏ, ਸੁਰਜੀਤ ਸਿੰਘ ਬਰਨਾਲਾ, ਉਹ ਕਦੋਂ ਮੁੱਖ ਮੰਤਰੀ ਬਣੇ ਸੀ ਜਦੋਂ ਇਹ ਆਪਣਾ ਜੂਨ 1984 ਦਾ ਹਮਲਾ ਹੋਇਆ ਸੀ ਅਤੇ ਲੌਂਗੋਵਾਲ ਰਾਜੀਵ ਗਾਂਧੀ ਸਮਝੌਤਾ ਹੋਇਆ ਅਤੇ ਸਿੱਖ ਕੌਮ ਦੀਆਂ ਮੰਗਾਂ ਨੂੰ ਮੁੱਖ ਰੱਖ ਕੇ ਉਹ ਸਮਝੌਤਾ ਹੋਇਆ ਅਤੇ ਉਸ ਸਮਝੌਤੇ ਤਹਿਤ ਜਿਹੜੀ ਇਹਨਾਂ ਦੀ ਸਰਕਾਰ ਬਣੀ। ਸੋ ਇੱਕ ਪਾਸੇ ਸੁਰਜੀਤ ਸਿੰਘ ਬਰਨਾਲੇ ਦੀ ਉਸ ਵੇਲੇ ਦੀ ਕਾਰਵਾਈ ਦੀ ਤਾਂ ਨਿੰਦਿਆ ਕਰਦੇ ਆ, ਪਰ ਉਸ ਵੇਲੇ ਦੇ ਜਿਹੜੇ ਦੋਸ਼ੀ ਅਫਸਰ ਸਨ ਉਹਨਾਂ ਦੀ ਪੁਸ਼ਤ ਪਨਾਈ, ਅੱਜ ਤੁਸੀਂ ਦੇਖੋ ਇਜ਼ਹਾਰ ਆਲਮ ਉਹ ਕੌਣ ਹੈ, ਉਹਦੀ ਘਰਵਾਲੀ ਫਰਜ਼ਾਨਾ ਆਲਮ ਨੂੰ ਇਹਨਾਂ ਨੇ MLA ਬਣਾਇਆ, ਵਕਫ ਬੋਰਡ ਦਾ ਚੇਅਰਮੈਨ ਲਾਇਆ, ਔਰ ਇਸੇ ਤਰ੍ਹਾਂ ਦਰਬਾਰਾ ਸਿੰਘ ਗੁਰੂ ਜਿਹੜਾ ਵਾਰ ਵਾਰ ਹਾਰਦਾ ਪਿਆ ਸਿਰਫ ਸਿੱਖ ਕੌਮ ਨੂੰ ਚੜਾਉਣ ਵਾਸਤੇ, ਉਸ ਵਿਅਕਤੀ ਨੂੰ ਇਹਨਾਂ ਨੇ ਪਹਿਲਾਂ ਉਹਨੂੰ MLA ਬਣਾਇਆ, ਉੱਥੋਂ ਡਿਫੀਟ ਹੋਇਆ, ਫਿਰ ਉਹਨਾਂ ਨੇ ਉਹਨੂੰ MP ਬਣਾਇਆ, ਬਣਾਉਣ ਦੀ ਕੋਸ਼ਿਸ਼ ਕੀਤੀ ਅਤੇ ਉੱਥੋਂ ਬੁਰੀ ਤਰ੍ਹਾਂ 3ਰੇ ਨੰਬਰ 'ਤੇ ਆਇਆ। ਸੋ ਅੱਜ ਗੱਲ ਕੀ ਹੈਗੀ ਹੈ, ਜਿਹੜੇ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਵਿੱਚ ਮੈਂ ਅੱਗੇ ਵੀ ਜਿਹੜੇ ਬਰਾੜ ਸਾਹਿਬ ਜਦੋਂ ਆਉਂਦੇ ਨੇ ਮੈਂ ਉਹਨਾਂ ਨੂੰ ਕਿਹਾ, ਇਹਨਾਂ ਦੇ ਬੁਲਾਰਿਆਂ ਨੂੰ, ਅੱਜ ਧਾਰਨੀ ਸਾਹਿਬ ਨੂੰ ਕਹਾਂਗਾ, ਖੁੱਲ੍ਹੇ ਮਨ ਦੇ ਨਾਲ ਸਿੱਖ ਕੌਮ ਦੇ ਕੋਲੋਂ ਜਿੰਨੀ ਦੇਰ ਤੱਕ ਤੁਸੀਂ ਮਾਫ਼ੀ ਨਹੀਂ ਮੰਗਦੇ ਅਤੇ ਆਪਣੀਆਂ ਗਲਤੀਆਂ 'ਚ ਸੁਧਾਰ ਨਹੀਂ ਕਰਦੇ, ਉਨੀ ਦੇਰ ਤੱਕ ਇਹ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਹੀ ਤੋਂ ਆਪਣੇ ਹੱਥੀ ਤੁਸੀਂ ਮਾਰਦੇ ਰਹੋ। ਠੀਕ ਹੈ, ਬੁੱਢਾ ਸਾਹਿਬ ਰਾਗੀ, ਕੀ ਟੇਕ ਹੈ ਤੁਹਾਡਾ ਇਹਨਾਂ ਦੋਨਾਂ ਮਾਮਲਿਆਂ 'ਤੇ? ਬਿਲਕੁਲ ਜੀ, ਚਲੋ ਪੋਲੀਟਿਕਸ ਨੇ ਤਾਂ ਆਪਦੀ ਪੋਲੀਟਿਕਸ ਕੀਤੀ ਹੋਈ ਆ, ਰਾਜਨੀਤਿਕ ਇਹਨਾਂ ਦੀ ਹੋਈ ਹੋਈ ਆ, ਪਰ ਅਫਸੋਸ ਦੀ ਗੱਲ ਇਹ ਆ ਵੀ ਕਿਤੇ ਨਾ ਕਿਤੇ ਜੁਡੀਸ਼ਰੀ ਵੀ
ਜਾਂ ਸਾਡਾ ਜਿਹੜਾ ਪੁਲਿਸ ਐਡਮਿਨਿਸਟ੍ਰੇਸ਼ਨ ਸੀਗਾ ਉਹ ਵੀ ਆਪਦੀ ਡਿਊਟੀਜ਼ ਕਰਨ ਵਿੱਚ ਫੇਲ ਹੋਇਆ ਵਾ ਹਰੇਕ ਥਾਂ 'ਤੇ, ਚਾਹੇ ਤੁਸੀਂ ਬਗਰਾੜੀ ਦੀ ਕਲੋਜ਼ਰ ਰਿਪੋਰਟ ਹੋਵੇ, ਚਾਹੇ ਨਕੋਦਰ ਦਾ ਹਜੇ ਤੱਕ ਲਟਕਦਾ ਮਸਲਾ ਹੋਵੇ, ਅਤੇ ਅੱਜ 33-34 ਸਾਲ ਬਾਅਦ ਹਾਈ ਕੋਰਟ ਨੂੰ ਕਹਿਣਾ ਪੈ ਰਿਹਾ ਵੀ ਉਹ ਨੋਟਿਸ ਦੇਣਾ ਪੈ ਰਿਹਾ, ਅਫਸੋਸਜਨਕ ਆ। ਅਫਸੋਸਜਨਕ। ਇੱਕ ਛੋਟਾ ਜਿਹਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਬਰਗਾੜੀ ਤੋਂ ਨਕੋਦਰ ਤੱਕ ਗੁਨਾਹਾਂ ਦਾ ਹਿਸਾਬ ਕਦੋਂ ਹੋਵੇਗਾ? ਸਵਾਲ ਬਹੁਤ ਸਾਰੇ ਹੈਗੇ ਆ। ਪੀੜਤ ਅੱਜ ਵੀ ਇਨਸਾਫ ਮੰਗਦੇ ਪਏ ਹੈਗੇ ਆ, ਸਭ ਦੇ ਵਿਚਾਰੇ ਜਦੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈਗੀ ਆ, ਤਾਂ ਸਿਆਸਤ ਹੈ ਜਿਹੜੀ ਉਹ ਕੁਝ ਵੀ ਕਹਿਣ ਨੂੰ ਤਿਆਰ ਨਹੀਂ, ਕਿਉਂਕਿ ਸਿਆਸਤ ਨੇ ਸਿਆਸਤ ਕਰਨੀ ਹੈ ਅਤੇ ਸਿਆਸਤ ਹੋ ਰਹੀ ਹੈ। ਬ੍ਰੇਕ ਤੋਂ ਵਾਪਸ ਆ ਕੇ ਇਸ ਸਿਆਸਤ ਦੇ ਪਿੱਛੇ, ਪਰਦੇ ਪਿੱਛੇ ਕੀ ਹੈਗਾ, ਉਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਵਾਲ ਇੱਕੋ ਪੁੱਛ ਰਹੇ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਬਰਗਾੜੀ ਅਤੇ ਨਕੋਦਰ ਮਾਮਲੇ 'ਚ ਇਨਸਾਫ ਲਈ ਚੁੱਕੇ ਜਾ ਰਹੇ ਸਵਾਲਾਂ ਦਾ ਜਵਾਬ ਮਿਲੇਗਾ? ਆ ਰਿਹਾ ਤੁਹਾਨੂੰ ਸਾਹਿਬ ਬਾਠ ਸਾਹਿਬ, ਜੁਡੀਸ਼ੀਅਲ ਸਿਸਟਮ ਦੇ ਸਵਾਲ ਉੱਠਦੇ ਪਏ ਹੈਗੇ ਆ, ਇਹਨਾਂ ਸਵਾਲਾਂ ਦਾ ਜਵਾਬ ਕਿਵੇਂ ਦਿੱਤਾ ਜਾਊਗਾ? ਕਿਉਂਕਿ ਇੱਕ ਮਾਮਲੇ ਨੂੰ 33-34 ਸਾਲ ਹੋ ਗਏ ਆ, ਇੱਕ ਮਾਮਲੇ ਨੂੰ 4 ਸਾਲ ਹੋ ਗਏ ਆ। ਜੇ ਅਸੀਂ ਸਿੱਖ ਨਸਲਕੁਸ਼ੀ ਦੀ ਵੀ ਗੱਲ ਕਰੀਏ, ਉਹਨਾਂ ਮਾਮਲਿਆਂ ਦੇ ਵਿੱਚ ਵੀ ਇੰਨਾ ਹੀ ਇਵੇਂ ਹੀ ਦੇਰੀ ਹੋਈ। ਉਦੋਂ ਅਸੀਂ ਇਲਜ਼ਾਮ ਇਹ ਲਾਉਂਦੇ ਸੀ ਕਿ ਉੱਥੇ ਜਾਂਚ ਪੜਤਾਲ ਮੁਕੰਮਲ ਨਹੀਂ ਹੋਣ ਦਿੱਤੀ ਗਈ, ਇੱਥੇ ਸਰਕਾਰਾਂ ਇਹਨਾਂ ਦੀਆਂ ਆਪਦੀਆਂ ਰਹੀਆਂ ਜਿਹਨਾਂ ਜਾਂਚ ਪੜਤਾਲ ਦੇ ਵਿੱਚ ਸਹਿਯੋਗ ਦੇਣਾ ਸੀ। ਉਸ ਦੇ ਬਾਵਜੂਦ ਜਦੋਂ ਸਿੱਖ ਜਥੇਬੰਦੀਆਂ ਸੜਕਾਂ 'ਤੇ ਉਤਰਨ, ਜਦੋਂ ਮੋਰਚੇ ਲਗਾਉਣ, ਫਿਰ ਇਹਦਾ ਮਤਲਬ ਹੈ ਕੀ ਹੈ? ਵਟਸਐਪ ਦੇਖੋ ਜੀ, ਕੇਪੀ ਸਿੰਘ ਜੀ, ਜੁਡੀਸ਼ਰੀ ਜਿਹੜੀ ਆ ਬਹੁਤ ਪਾਵਰਫੁੱਲ ਵੀ ਹੈ, ਪਰ ਉਹਦੀਆਂ ਬਹੁਤ ਲਿਮਿਟੇਸ਼ਨ ਵੀ ਹੈ। ਇਹ ਮਤਲਬ ਜੁਡੀਸ਼ਰੀ ਹਰ ਚੀਜ਼ ਨੂੰ, ਹਰ ਇਸ਼ੂ ਨੂੰ ਲੈ ਕੇ ਜਿਹੜਾ ਹੈ ਉਹ ਆਪਣੇ ਤੌਰ ਦੇ ਉੱਤੇ ਜਿੰਨੀ ਸਿਊ ਮੋਟੋ ਕਹਿੰਦੇ ਆ ਉਹ ਨਹੀਂ ਕਰ ਸਕਦੀ ਹੈ, ਕਿਉਂਕਿ ਇੰਨੀਆਂ ਜ਼ਿਆਦਾ ਸਮੱਸਿਆਵਾਂ ਨੇ, ਇੰਨੀਆਂ ਜ਼ਿਆਦਾ ਘਟਨਾਵਾਂ ਹੁੰਦੀਆਂ ਨੇ ਕਿ ਇਸ ਹਰ ਇੱਕ ਦੇ ਜਿਹੜਾ ਇਸ਼ੂ ਨੂੰ ਲੈ ਕੇ ਜਿਹੜੀ ਜੁਡੀਸ਼ਰੀ ਉਹ ਆਪਣੇ ਤੌਰ ਦੇ ਉੱਤੇ ਕੋਈ ਐਕਸ਼ਨ ਕਰੇ, ਇਹ ਜਿਹੜਾ ਵਾ ਆਮ ਤੌਰ ਦੇ ਉੱਤੇ ਸੰਭਵ ਨਹੀਂ ਹੈ। ਹਾਂ, ਭਾਵੇਂ 33 ਸਾਲ ਬੀਤ ਗਏ, ਇਹ ਬਿਲਕੁਲ ਜਿਹੜੀ ਗੱਲ ਠੀਕ ਹੈ ਕਿ ਲੰਬਾ ਸਮਾਂ ਜਿਹੜਾ ਹੈ ਉਹ ਹੋ ਗਿਆ, ਇਹਦੇ ਵਿੱਚ ਜਿਹੜਾ 4 ਜਾਨਾਂ ਗਈਆਂ, ਜਿਹਦੇ ਵਿੱਚ ਜਿਹੜੀਆਂ ਬਹੁਤ ਕੀਮਤੀ ਜਾਨਾਂ ਗਈਆਂ, ਔਰ ਉਹਦੇ ਵਿੱਚ ਜਿਹੜਾ ਕੋਈ ਵੀ ਐਕਸ਼ਨ ਕਿਸੇ 'ਤੇ ਵੀ ਨਾ ਲੈਣਾ, ਕੋਈ ਵੀ ਪ੍ਰੋਪਰ ਜ਼ਿੰਮੇਵਾਰੀ ਜਿਹੜੀ ਆ ਫਿਕਸ ਨਾ ਕਰਨਾ ਕਿਸੇ ਦੀ, ਔਰ ਉਹ ਕੋਈ ਕਾਰਵਾਈ ਨਾ ਹੋਣਾ, ਇਹ ਇੱਕ ਬਹੁਤ ਮੰਦਭਾਗੀ ਜਿਹੜੀ ਗੱਲ ਹੈ। ਅਸੀਂ ਵੇਖੋ, ਦੇਖਦੇ ਹਾਂ ਯੂਰਪ ਦੇ ਵਿੱਚ ਅਤੇ ਦੂਸਰੀਆਂ ਜਗ੍ਹਾ ਦੇ ਉੱਤੇ, ਜੇ ਇੱਕ ਵੀ ਕੀਮਤੀ ਜਾਨ ਜਿਹੜੀ ਇਸ ਤਰੀਕੇ ਨਾਲ ਜਾਂਦੀ ਹੈ ਤਾਂ ਉਹਨੂੰ ਜਿਹੜਾ ਅਸੀਂ ਕਹਿੰਦੇ ਹਾਂ ਵੀ ਉਹਦੇ ਜਿਹੜੇ ਲਾਸਟ ਤੱਕ ਜਿਹੜਾ ਉਹਨੂੰ ਲਿਜਾਇਆ ਜਾਂਦਾ ਵਾ, ਉਹਨੂੰ ਲੌਜੀਕਲ ਐਂਡ ਤੱਕ ਜਿਹਨੂੰ ਕਹਿੰਦੇ ਲਿਜਾਇਆ ਜਾਂਦਾ ਵਾ, ਔਰ ਉਹਦੀ ਜਿਹੜੀ ਰਿਸਪੋਂਸੀਬਿਲਟੀ ਹੈ, ਜ਼ਿੰਮੇਵਾਰੀ ਹੈ, ਉਹ ਫਿਕਸ ਕੀਤੀ ਜਾਂਦੀ ਹੈ। ਅਨਫਾਰਚੂਨੇਟਲੀ ਇਹਦੇ ਵਿੱਚ ਇਹਨਾਂ 33 ਸਾਲਾਂ ਦੇ ਬਾਅਦ ਵੀ ਇਹ ਚੀਜ਼ ਜਿਹੜੀ ਆ ਉਹ ਨਹੀਂ ਆਈ। ਤੁਸੀਂ ਠੀਕ ਕਿਹਾ ਸੀ ਕਿ ਇਹ ਚੀਜ਼ਾਂ ਜਿਹੜੀਆਂ ਅਕਾਲੀ ਦਲ ਦੇ ਵਿੱਚ ਹੀ ਦੌਰਾਨ ਕਿਉਂ ਹੁੰਦੀਆਂ, ਉਹਦੇ 'ਚ ਤਾਂ ਮੈਂ ਜਾਣਾ ਜ਼ਿਆਦਾ ਨਹੀਂ ਜਾਣਾ ਚਾਹੁੰਦਾ, ਸਿਆਸੀ ਧਿਰਾਂ ਹੈ ਨੇ ਉਹ ਇਹਦੇ ਬਾਰੇ ਜਿਹੜੀਆਂ ਗੱਲ ਕਰਨਗੀਆਂ। ਮੈਂ ਵਾਧਾ ਜ਼ਰੂਰ ਇਹਦੇ ਵਿੱਚ ਇੰਨਾ ਕਰ ਦਿੰਦਾ ਫੈਕਚੁਅਲ ਪੋਜੀਸ਼ਨ ਹੋਣ ਕਰਕੇ ਕਿ ਇੱਕ ਘਟਨਾ ਜਿਹੜੀ 1979 ਦੇ ਵਿੱਚ ਵੀ ਹੋਈ ਸੀ, ਜਿਹੜੀ ਅੰਮ੍ਰਿਤਸਰ ਦੇ ਵਿੱਚ 13 ਨਿਹੰਗ ਜਿਹੜੇ ਨਿਰੰਕਾਰੀ ਕਲੈਸ਼ ਹੋਇਆ ਸੀ, ਉਸ ਵੇਲੇ ਵੀ 77 ਦੇ ਵਿੱਚ, ਉਸ ਵੇਲੇ ਵੀ ਬਾਦਲ ਸਾਹਿਬ ਦੀ ਜਿਹੜੀ ਗੌਰਮੈਂਟ ਆ, ਹੁਣ ਜਾਂ ਤਾਂ ਕਿਤੇ ਨਾ ਕਿਤੇ ਇਹ ਹੈ ਕਿ ਜਿਹੜੀ ਸਰਕਾਰ ਜਿਹੜੀ ਚਲਾਉਣੀ ਨਹੀਂ ਆਉਂਦੀ, ਜਾਂ ਅਫਸਰਾਂ ਨੂੰ ਇੰਨੀ ਜ਼ਿਆਦਾ ਖੁੱਲ੍ਹੀ ਛੁੱਟੀ ਦਿੱਤੀ ਹੈ, ਇਹਦੇ ਪਿੱਛੇ ਵੋਟ ਬੈਂਕ ਦੀ ਪੋਲਿਟਿਕਸ, ਜਾਂ ਕੋਈ ਹੋਰ ਪੋਲਿਟਿਕਸ ਹੈ, ਉਹ ਸਿਆਸੀ ਧਿਰਾਂ ਜਿਹੜੀਆਂ ਲੱਭਣਗੀਆਂ। ਪਰ ਇੱਕ ਗੱਲ ਜਿਹੜੀ ਲਾਸਟ ਦੇ ਵਿੱਚ ਜਿਹੜੀ ਮੈਂ ਗੱਲ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਕਹਿਣੀ ਆ ਕਿ ਚਾਹੇ ਦੇਰ ਆਏ ਪਰ ਫਿਰ ਵੀ ਦੇਖੋ, ਇੱਕ ਪੀੜਿਤ ਆਦਮੀ ਨੇ ਹਾਈਕੋਰਟ ਦੇ ਵਿੱਚ ਅਪਰੋਚ ਕੀਤੀ ਆ, ਔਰ ਹਾਈਕੋਰਟ ਦੇ ਜੱਜ ਸਾਹਿਬ ਨੇ ਸਾਰੇ ਹਾਲਾਤ ਨੂੰ ਸਮਝਦੇ ਹੋਇਆ ਕਿਉਂ ਨਹੀਂ ਹੋਇਆ ਉਹਨਾਂ ਧਿਰਾਂ ਨੂੰ ਨੋਟਿਸ ਕੀਤੇ ਆ, ਅਤੇ ਉਮੀਦ ਆ ਕਿ ਕੁਝ ਨਾ ਕੁਝ ਦੇਰ ਨਾਲ ਹੀ ਸਹੀ ਕੁਝ ਨਾ ਕੁਝ ਨਿਕਲੇਗਾ, ਜਿਵੇਂ 84 ਦੇ ਦੰਗਿਆਂ ਬਾਰੇ ਵੀ ਬਹੁਤ ਬਾਅਦ ਦੇ ਵਿੱਚ ਸਜ਼ਾਵਾਂ ਹੋਈਆਂ ਨੇ, ਇਸੇ ਤਰ੍ਹਾਂ ਇਹਦੇ ਵਿੱਚ ਵੀ ਹੈ ਕਿ ਕੁਝ ਨਾ ਕੁਝ। ਚਲੋ ਆਪਾਂ ਦੰਗਾ ਸ਼ਬਦ ਤੋਂ ਪਰਹੇਜ਼ ਕਰੀਏ। ਹਾਂਜੀ ਮਾਲੀ ਸਾਹਿਬ, ਮਾਲੀ ਸਾਹਿਬ, ਮਨੁੱਖੀ ਅਧਿਕਾਰਾਂ ਦਾ ਕਾਨ ਹੋਇਆ ਇਹਨਾਂ ਮਾਮਲਿਆਂ ਦੇ ਵਿੱਚ ਜੀ, ਸਵਾਲ ਇਹ ਹੈਗਾ ਕਿ ਇੱਥੋਂ ਸਵਾਲ ਆਇਆ ਕਿ ਪੰਥਕ ਹਤੈਸ਼ੀ ਸਰਕਾਰਾਂ ਦੇ ਵੇਲੇ ਹੀ ਸਭ ਕੁਝ ਹੋਇਆ। ਮਾਲੀ ਸਾਹਿਬ, ਮੇਰਾ ਸਵਾਲ ਇਹ ਨਹੀਂ ਹੈਗਾ, ਮੇਰਾ ਸਵਾਲ ਇਹ ਹੈਗਾ ਕਿ ਸਿੱਖ ਜਥੇਬੰਦੀਆਂ ਕਿਸ 'ਤੇ ਵਿਸ਼ਵਾਸ ਕਰ? ਉਸ ਤੋਂ ਬਾਅਦ 33 ਸਾਲ ਦੇ ਦੌਰਾਨ ਵੀ ਕਈ ਸਰਕਾਰਾਂ ਬਦਲ ਗਈਆਂ ਅਤੇ ਇਹਨਾਂ 4 ਸਾਲਾਂ ਦੇ ਦੌਰਾਨ ਵੀ 2 ਸਰਕਾਰਾਂ ਚਲੀਆਂ ਗਈਆਂ ਆਈਆਂ ਗਈਆਂ। ਨਹੀਂ, ਵੈਸੇ ਇਹ ਕਹਿਣਾ ਕਿ ਅਕਾਲੀ ਸਰਕਾਰ ਵੇਲੇ ਘਟਨਾਵਾਂ ਹੋਈਆਂ ਨੇ ਇਹ ਤਾਂ ਸਹੀ ਨਹੀਂ। ਕਾਂਗਰਸ ਸਰਕਾਰ ਵੇਲੇ, ਗਵਰਨਰੀ ਰਾਜ ਵੇਲੇ ਹਜ਼ਾਰਾਂ ਮੁੰਡੇ ਪੁਲਿਸ ਮੁਕਾਬਲਿਆਂ 'ਚ ਮਾਰੇ ਨੇ, ਬਹੁਤ ਬਹੁਤ ਵੱਡੇ ਕਾਂਡ ਹੋਏ ਨੇ ਕਾਂਗਰਸ ਨੇ ਜੋ ਕੁਛ ਕੀਤਾ। ਇਸ ਕਰਕੇ ਆਏ ਨਹੀਂ ਵੀ ਅਕਾਲੀ ਸਰਕਾਰ ਵੇਲੇ ਮਨੁੱਖੀ ਅਧਿਕਾਰਾਂ ਦਾ ਕੰਮ ਸਾਰੇ ਕਰਦੇ ਰਹੇ, ਸਾਰੇ ਕਰਦੇ ਰਹੇ, ਮਿਥ ਕੇ ਕਰਦੇ ਰਹੇ। ਮੈਂ ਕਹਿਣਾ ਇਹ ਚਾਹੁੰਦਾ ਵੀ ਦੇਖੋ, ਸ਼ੁਰੂ ਦੇ ਵਿੱਚ ਨਾ ਜਦੋਂ ਗੱਲ ਹੋਈ ਸੀ ਵੀ ਸਾਡਾ ਦੇਸ਼ ਆਜ਼ਾਦ ਹੋਇਆ, ਵੀ ਇਹਦੇ 3 ਅੰਗ ਨੇ ਜੀ, ਇੱਕ ਕਾਰਜਪਾਲਿਕਾ, ਇੱਕ ਨਿਆਂਪਾਲਿਕਾ, ਇੱਕ ਵਿਧਾਨਪਾਲਿਕਾ, ਚੌਥਾ ਜਿਹੜਾ ਹੈਗਾ ਜੀ ਉਹ ਲੋਕ ਰਾਇਆ, ਅਤੇ ਪ੍ਰੈਸ ਆ ਜਿਹੜਾ ਵਾਚ ਡੌਗ ਆ ਉਹ ਲੋਕਾਂ ਦੀਆਂ ਸਮੱਸਿਆਵਾਂ ਲਿਆਉਂਦਾ, ਲੋਕ ਰਾਏ ਬਣਦੀ ਆ ਚੰਗੀ ਮਾੜੀ, ਸਰਕਾਰ ਡੋਲਣ ਲੱਗ ਜਾਂਦੀ ਹੈ। ਮੇਰੇ ਯਾਦ ਆ ਵੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ ਜੀ, ਉਦੋਂ ਜੇ ਕਿਸੇ ਮਸਲੇ ਦੀ ਮੈਜਿਸਟਰੇਟੀ ਜਾਂਚ ਹੋ ਜਾਂਦੀ ਨਾ ਜੀ,
ਬਹੁਤ ਵੱਡੀ ਪ੍ਰਾਪਤੀ ਗਿਣੀ ਜਾਂਦੀ ਸੀ। ਮੈਜਿਸਟ੍ਰੇਟਾਂ ਦੀ ਜਾਂਚ ਦੇ ਵਿੱਚ ਉਦੋਂ ਸੱਚ ਝੂਠ ਦਾ ਨਿਤਾਰਾ ਕਾਫੀ ਹੱਦ ਤੱਕ ਹੁੰਦਾ ਸੀ। ਵਕੀਲ ਸਹਿਬਾਨ ਆ ਜਿਹੜੇ ਇਹ ਵੱਧ ਖੋਜ ਕਰਕੇ ਦੱਸ ਸਕਦੇ ਆ ਵੀ ਮੈਜਿਸਟ੍ਰੇਟੀ ਜਾਂਚਾਂ ਤੋਂ ਫਿਰ ਅਦਾਲਤੀ ਜਾਂਚਾਂ, ਨਿਆਂ ਜਾਂਚਾਂ, ਫਿਰ ਕਮਿਸ਼ਨਾਂ ਤੱਕ ਗੱਲਾਂ ਪਹੁੰਚੀਆਂ। ਹੋਇਆ ਕੀ ਆ, ਇਨਸਾਫ ਦੂਰ ਹੁੰਦਾ ਗਿਆ। ਸਮੱਸਿਆ ਅਸਲ ਦੇ ਵਿੱਚ ਇਹ ਆ, ਸਿਆਸੀ ਪਾਰਟੀਆਂ, ਅਫਸਰਸ਼ਾਹੀ ਅਤੇ ਵਿਧਾਨ ਪਾਲਿਕਾ, ਇਹ ਹੁਣ ਇਸ ਹੱਦ ਤੱਕ ਇੱਕ ਦੂਜੇ ਨਾਲ ਜੁੜ ਗਈਆਂ ਅਤੇ ਤੀਜਾ ਜਿਹੜਾ ਵਾਚਡੌਗ ਸੀ ਉਹ ਚੌਥਾ ਥੰਮ ਬਣ ਗਿਆ। ਇਸ ਕਰਕੇ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ, ਉਹਨਾਂ ਨੂੰ ਇਨਸਾਫ ਦੀ ਮੰਗ ਆ ਜਿਹੜੀ ਉਹ ਦੂਰ ਦੂਰ ਹੁੰਦੀ ਜਾ ਰਹੀ ਆ। ਹੁਣ ਤੁਸੀਂ ਇਹ ਦੇਖੋ ਜੀ, ਜੇ ਹਾਈ ਕੋਰਟ ਦੀ ਅਗਵਾਈ ਦੇ ਵਿੱਚ ਕਮਿਸ਼ਨ ਤਾਂ ਬਹੁਤ ਵੱਡੀ ਗੱਲ ਸਮਝਿਆ ਜਾਂਦਾ ਸੀ ਨਾ ਵੀ ਉਹ ਤਾਂ ਸੱਚ ਅਤੇ ਪਾਣੀ ਨਿਤਾਰੇ ਦਿਓ ਨਾ ਜੀ, ਪਰ ਸਾਡੇ ਕਮਿਸ਼ਨਾਂ ਦਾ ਕੀ ਹਾਲ ਹੋ ਰਿਹਾ ਜੀ? ਰਣਜੀਤ ਸਿੰਘ ਕਮਿਸ਼ਨ ਦਾ ਕੀ ਬਣਿਆ? ਜੋਰਾ ਸਿੰਘ ਕਮਿਸ਼ਨ ਦਾ ਕੀ ਬਣਿਆ? ਮਲੂਕੇ ਦੀ ਕਰਪਸ਼ਨ ਖਾਤਰ ਜਿੰਦਲ ਕਮਿਸ਼ਨ ਬਣਿਆ ਸੀ ਜੀ, ਉਹਦਾ ਕੀ ਬਣਿਆ? ਕਿਸੇ ਗੱਲ 'ਚੋਂ ਕੁਛ ਨਿਕਲਦੇ ਨਹੀਂ। ਸੀ ਬੀ ਆਈ ਜਾਂਚ ਦੀ ਹੁਣ ਤੁਸੀਂ ਗੱਲ ਕਰਦੇ ਹੋ, ਉਹ ਜਿਹੜੀ ਐੱਸ ਆਈ ਟੀ ਇਹ ਨਿਚੋੜ ਕੱਢੀ ਫਿਰਦੀ ਆ, ਜਿਹੜਾ ਬੰਦਾ ਇਹ ਬਿਆਨ ਦੇਈ ਫਿਰਦਾ ਸੀ ਗੁਰੂ ਗ੍ਰੰਥ ਸਾਹਿਬ ਕਿਵੇਂ ਚੱਕਿਆ, ਕਿਵੇਂ ਪਾੜਿਆ ਅਤੇ ਕਿਵੇਂ ਖੰਡਾਇਆ, ਅਕਵਾਲੀਆ ਬਿਆਨ ਆ, ਅਤੇ ਸੀ ਬੀ ਆਈ ਇਹ ਕਹਿ ਰਹੀ ਆ ਕੁਛ ਨਹੀਂ ਲੱਭਿਆ ਜੀ ਸਾਨੂੰ, ਸੱਜਾ ਹੱਥ ਕੀ ਕਰ ਰਿਹਾ, ਖੱਬਾ ਹੱਥ ਕੀ ਕਰ ਰਿਹਾ? ਇਹ ਸਾਰਾ ਨਾ ਜੀ ਲੋਕਾਂ 'ਚ ਬੇਦਿਲੀ ਫੈਲਾਉਣ ਦਾ, ਲੋਕਾਂ 'ਚ ਬੇਵਿਸ਼ਵਾਸੀ ਫੈਲਾਉਣ ਦਾ ਅਤੇ ਲੋਕਾਂ ਨੂੰ ਇਨਸਾਫ ਤੋਂ ਦੂਰ ਰੱਖਣ ਦੀ ਗੱਲ ਆ। ਇੱਕ ਗੱਲ ਮੈਂ ਹੋਰ ਕਹਿੰਦੇ ਹਾਂ, ਆਪਾਂ ਗੱਲ ਕਰਦੇ ਹਾਂ ਨਾ ਕਮਿਸ਼ਨ ਦੀ, ਚਾਰ ਮੁੰਡਿਆਂ ਦੇ ਮਾਰਨ ਦੀ, ਅਕਾਲ ਤਖ਼ਤ ਦਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਫੜ ਕੇ ਮਾਰਿਆ। ਮੈਂ ਅਤੇ ਗੁਰਦੇਵ ਸਿੰਘ ਕੌਂਕੇ ਸੰਗਰੂਰ ਜੇਲ੍ਹ 'ਚ ਦੋਹੇ ਐੱਨ ਐੱਸ ਏ 'ਚ ਇਕੱਠੇ ਬੰਦ ਸੀ, ਸਾਡਾ ਹੱਥਾਂ ਬਰਾਬਰ ਸੀ, ਜਿੱਦੇ ਉਹ ਗਿਆ ਮੈਨੂੰ ਫਤਿਹ ਬੁਲਾ ਕੇ ਗਿਆ ਵੀ ਅੱਜ ਵਾਪਸ ਨਹੀਂ ਆਉਣਾ, ਰਿਹਾ ਹੋ ਜਾਣਾ। ਉਹ ਮਾਰਿਆ, ਉਹਦੀ ਜਾਂਚ ਖਾਤਰ ਬੜਾ ਰੌਲਾ ਪਿਆ। ਬਾਦਲ ਰਾਜ ਵੇਲੇ ਕਿਹਾ ਤਿਵਾੜੀ ਸਾਹਿਬ ਨੇ ਉਹਦੀ ਜਾਂਚ ਕੀਤੀ, ਰਿਪੋਰਟ ਸੌਂਪਤੀ। ਅੱਜ ਤੱਕ ਕੌਮ ਨੂੰ, ਸਿੱਖ ਕੌਮ ਨੂੰ, ਜਾਂ ਜਿਹੜੇ ਕਹਿੰਦੇ ਨੇ ਅਸੀਂ ਬੜੇ ਦਾਅਵੇਦਾਰ ਹਾਂ, ਕਿਸੇ ਨੂੰ ਹਵਾ ਨਹੀਂ ਲੱਗਣ ਦਿੱਤੀ ਵੀ ਭਾਈ ਕੌਂਕੇ ਕਿੱਥੋਂ ਫੜਿਆ, ਕਿਵੇਂ ਮਾਰਿਆ, ਕਿਹਨੇ ਮਾਰਿਆ, ਦੋਸ਼ੀ ਕੌਣ ਆ। ਹਾਲ ਤਾਂ ਇਹ ਆ, ਅਤੇ ਹੁਣ ਧਾਰਨੀ ਸਾਹਿਬ ਨੇ ਕਹਿ ਦਿੱਤਾ ਨਾ ਜੀ, ਇਹਨਾਂ ਦੇ ਅੰਦਰ ਦੇ ਜਿਹੜਾ ਢਿੱਡ ਵਾਲਾ ਸੱਚ ਆ ਨਾ ਜੀ, ਉਹ ਕਿਤੇ ਨਾ ਕਿਤੇ ਆ ਜਾਂਦਾ ਸਾਂਭ ਕੇ। ਅਕਾਲੀ ਸਰਕਾਰ ਵੇਲੇ ਸ਼ਰਾਰਤੀ ਤੱਤ, ਇਹ ਉਦੋਂ ਪਹਿਲਾਂ ਇਹ ਕਹਿੰਦੇ ਸੀ ਅਕਾਲੀ ਦਲ ਵੇਲੇ ਸ਼ਰਾਰਤੀ ਤੱਤ ਖਾੜਕੂ ਸੀ, ਉਦੋਂ ਭਿੰਡਰਾਣਾ ਸੀ, ਹੁਣ ਸ਼ਰਾਰਤੀ ਤੱਕ ਫੈਡਰੇਸ਼ਨ ਦੇ ਮੁੰਡੇ ਬਣ ਗਏ, ਹੁਣ ਸ਼ਰਾਰਤੀ ਤੱਤ ਬਹਿਬਲ ਕਦਾਂ ਕਾਢਣ ਵਾਲੇ ਬਣ ਗਏ। ਇਹਨਾਂ ਵੇਲੇ ਸ਼ਰਾਰਤੀ ਤੱਤ ਆ ਜਾਂਦੇ ਨੇ ਜੀ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਦੀਨ, ਅਮਾਨ, ਧਰਮ ਅਤੇ ਸਿਆਸਤ ਖੜੀ ਕਿੱਥੇ ਆ? ਨਹੀਂ, ਤੁਹਾਨੂੰ ਇਹਨਾਂ ਪੂਰੇ ਮਾਮਲੇ 'ਚ ਵੋਟ ਬੈਂਕ ਦੀ ਪੋਲਿਟਿਕਸ ਲੱਗਦੀ ਹੈ? ਤੁਸੀਂ ਕਹਿ ਰਹੇ ਹੋ ਕਿ ਅਸੀਂ ਇਕੱਲੀ ਅਕਾਲੀ ਸਰਕਾਰ ਬਾਰੇ ਨਹੀਂ ਕਹਿ ਸਕਦੇ ਕਿ ਕਾਂਗਰਸ ਸਰਕਾਰਾਂ ਵੇਲੇ ਵੀ ਹੋਇਆ, ਕਿ ਦੋਨਾਂ ਸਰਕਾਰਾਂ ਦੇ ਵਿਚਾਲੇ ਜੇ ਇਹ ਸਭ ਕੁਝ ਹੋਇਆ ਮਨੁੱਖੀ ਅਧਿਕਾਰਾਂ ਦਾ ਘਾਣ 'ਚ ਹੋਇਆ ਤਾਂ ਇਸ ਸਭ ਦੇ ਪਿੱਛੇ ਵੋਟ ਬੈਂਕ ਦੀ ਪੋਲਿਟਿਕਸ ਨੇ ਕੰਮ ਕੀਤਾ? ਦੋ ਗੱਲਾਂ ਨੇ ਜੀ। ਹਾਂ, ਨੰਬਰ 1, ਸਿੱਖਾਂ ਨੂੰ, ਪੰਜਾਬੀਆਂ ਨੂੰ ਦਬਾਉਣਾ, ਜਬਰ ਕਰਨਾ, ਇਹਨਾਂ ਨੂੰ ਬੇਦਲ ਕਰਨਾ ਵੀ ਤੁਹਾਡੇ ਨਾਲ ਇਹੋ ਨਹੀਂ ਦਿੰਦੇ ਇਨਸਾਫ ਕਰਨ ਲੋਕ ਕੀ ਕਰਨਾ। ਦੂਜੀ ਗੱਲ ਤੁਹਾਡੀ ਵੀ ਠੀਕ ਆ, ਵੋਟ ਬੈਂਕ ਪੋਲਿਟਿਕਸ ਵੀ ਹੈਗੀ ਆ, ਪਰ ਇਕੱਲੀ ਵੋਟ ਬੈਂਕ ਪੋਲਿਟਿਕਸ ਨਹੀਂ, ਇੱਕ ਕੌਮ ਨੂੰ ਵੱਢੀ ਜਾਓ, ਬੇਇਨਸਾਫ ਇਨਸਾਫ ਨਾ ਦਿਓ, ਇਹ ਇਕੱਲੀ ਵੋਟ ਪੋਲਿਟਿਕਸ ਨਹੀਂ ਹੈ। ਤਾਰਨੀ ਸਾਹਿਬ, ਕੀ ਹੈਗਾ ਫਿਰ ਇਹ? ਇਕੱਲੀ ਵੋਟ ਬੈਂਕ ਦੀ ਪੋਲਿਟਿਕਸ ਨਹੀਂ ਹੈਗੀ, ਕੁਛ ਹੋਰ ਹੈਗਾ ਨਾਲ? ਮਾਲੀ ਸਾਹਿਬ ਨੇ ਇਹ ਸਵਾਲ ਪੁੱਛਿਆ ਹੈਗਾ, ਜਿਹਦਾ ਜਵਾਬ ਦੇ ਸਕਦੇ ਦੇ ਦਿਓ। ਨਹੀਂ, ਦੇਖੋ, ਮਾਲੀ ਸਾਹਿਬ ਦਾ ਆਪਣਾ ਕਹਿਣ ਦਾ ਲਹਿਜ਼ਾ ਹੈਗਾ, ਆਪਣੀ ਗੱਲ ਕਰ ਰਹੇ ਹੈਗੇ ਆ। ਮਾਲੀ ਸਾਹਿਬ ਨੇ ਬਹੁਤ ਸਾਰੀਆਂ ਪਹਿਲਾਂ ਜਿਹੜੀਆਂ ਗੱਲਾਂ ਕਹੀਆਂ ਹੈਗੀਆਂ, ਮੈਂ ਉਹਨਾਂ ਦੇ ਨਾਲ ਬਹੁਤ ਹੱਦ ਤੱਕ ਕਿ ਸਹਿਮਤ ਹੈਗਾ। ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਜਿਵੇਂ ਐਡਮਿਨਿਸਟ੍ਰੇਸ਼ਨ, ਐਗਜ਼ੈਕਟਿਵ ਅਤੇ ਜਿਹੜੀ ਹੈਗੀ ਆ ਜੁਡੀਸ਼ਲ, ਇਹ ਰਲਗੱਡ ਹੋਣ ਦਾ ਰੀਜ਼ਨ ਹੈ ਜਿਹੜਾ ਹੈਗਾ, ਇਹਦੇ ਪਿੱਛੇ ਇਹ ਜਿਹੜਾ ਸਾਰਾ ਕੁਛ ਜਿਹੜਾ ਅੱਜ ਇਹਨਾਂ ਦੇ ਰਲਗੱਡ ਹੋਣ ਕਰਕੇ ਇਹ ਸਾਰਾ ਕੁਛ ਹੋ ਰਿਹਾ। ਔਰ ਇਹਦੇ ਵਿੱਚ ਕੌਣ ਦੋਸ਼ੀ ਹੈਗੇ ਆ? ਔਰ ਅਗਲੀ ਗੱਲ ਇਹ ਹੈਗੀ ਆ ਕਿ ਇਹਨਾਂ ਨੇ ਵਾਚ ਡੌਗ ਵਾਲੀ ਵੀ ਗੱਲ ਕੀਤੀ ਹੈਗੀ ਆ। ਵਾਚ ਡੌਗ ਦੇ ਵਿੱਚ ਵੀ ਤੁਸੀਂ ਸਮਝ ਸਕਦੇ ਆ, ਤੁਹਾਡੇ ਬਾਰੇ ਵੀ ਬਹੁਤ ਕੁਛ ਹੈ ਇਹਨਾਂ ਦੇ, ਤੁਹਾਡੇ ਆਪ ਦੇ ਬਾਰੇ ਜੋ ਮਰਜ਼ੀ ਕਹੋ। ਤਾਰੀ ਸਾਹਿਬ ਖੁੱਲ ਕੇ ਕਹੋ, ਤੁਸੀਂ ਕੌਂਕੇ ਸਾਹਿਬ ਬਾਰੇ ਬੋਲੋ, ਇਹ ਚਾਰ ਮੁੰਡੇ ਜਿਹੜੇ ਉੱਥੇ ਮਾਰੇ ਉਹਨਾਂ ਬਾਰੇ ਬੋਲੋ, ਬਰਗਾੜੀ ਬੇਅਦਬੀ ਬਾਰੇ ਬੋਲੋ, ਜਿਹੜਾ ਬਹਿਬਲ ਕਲਾ ਕੋਟਪੁਰਾ ਗੋਲੀ ਕਾਂਡ ਹੋਇਆ ਉਹਦੇ ਬਾਰੇ ਬੋਲੋ, ਉਹਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਜਸਪਾਲ ਸਿੰਘ ਚੌੜਸਿੱਧਵਾ ਹੋਣ ਦੀ ਗੱਲ ਆ, ਮਾਪਿਆਂ ਦਾ ਕੱਲਾ ਕੱਲਾ ਪੁੱਤ। ਹਾਂ ਦੱਸੋ, ਜਸਪਾਲ ਸਿੰਘ, ਮੇਰੀ ਗੱਲ ਸੁਣੋ, ਇਹ ਵੇਖੋ ਇਹਨਾਂ ਦੀ ਪਾਲਿਸੀ, ਇੱਕ ਪਾਸੇ ਬਲਵੰਤ ਸਿੰਘ ਰਾਜੋਆਣਾ, ਉਹਦੀ ਫਾਂਸੀ ਵਾਸਤੇ ਤਾਂ ਇਹ ਕੇਸਰੀ ਝੰਡੇ ਕਹਿੰਦੇ ਆ ਕਿ ਤੁਸੀਂ ਲਾਓ ਬਨੇਰਿਆਂ ਦੇ, ਠੀਕ ਹੈ। ਦੂਸਰੇ ਪਾਸੇ ਉਹਨਾਂ ਦੇ ਪ੍ਰੋਟੈਸਟ ਵਾਸਤੇ ਇੱਕ ਪੀਸਫੁਲ ਤਰੀਕੇ ਦੇ ਨਾਲ ਧਰਨਾ ਲਗਾਇਆ ਜਾਂਦਾ, ਮਾਰਚ ਕੱਢਿਆ ਜਾਂਦਾ, ਅਤੇ ਉਸ ਨੌਜਵਾਨ ਨੂੰ, ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਜਿਹੜਾ, ਉਹਨੂੰ ਮਾਰ ਦਿੱਤਾ ਜਾਂਦਾ। ਦੱਸੋ ਕਿਹੜੀ ਇਨਕੁਆਇਰੀ ਹੋਈ ਅਤੇ ਕਿਹੜੀ ਜਾਂਚ ਹੋਈ ਅਤੇ ਕਿਹੜੇ ਦੋਸ਼ੀ ਬਣਾਏ? ਜਵਾਬ ਦੇ ਲੈਣ ਦਿਓ। ਦੇਖੋ, 2019 ਤੱਕ ਤਾਂ ਸਾਰਾ ਕੁਛ ਠੀਕ ਸੀ ਇਹਨਾਂ ਲਈ, ਆਪਣੇ ਪੀਰ ਮੁਹੰਮਦ ਸਾਹਿਬ ਵਾਸਤੇ।
2019 के जो जो है टकसाली बन गई उस तो बाद सारी दे सारा जो है सिस्टम चेंज हो गया। मेरे को सारी की सारी जी है जस्टिस गुरनाम सिंह वाली रिपोर्ट पई हैगी है ਇਹਨੂੰ ਇਹ ਮੈਂ ਇਹਨਾਂ ਨੂੰ ਦੇ ਦਿੰਦਾ ਕਾਪੀ ਕੱਢ ਕੇ ਇਹ ਪੜ੍ਹ ਲੈਣਾ ਜੇ ਉਸ ਦੇ ਮੇਰੀ ਗੱਲ ਸੁਣ ਕਾਪੀਆਂ ਸਾਰੇ ਕੋਲ ਹੈਗੀਆਂ ਮੇਰੀ ਗੱਲ ਤਾਂ ਉਹਦਾ ਪਿਓ ਰੋਈ ਜਾਂਦਾ ਉਹਨਾਂ ਨੂੰ ਪੁੱਛ ਕੇ ਦੇਖੋ ਕਦੇ ਮੈਂ ਉਹ ਤੇ ਗਏ ਤੁਸੀਂ ਉਹਨਾਂ ਕੋਲੇ ਕਿਸੇ ਨੂੰ ਇਹ ਮੈਂ ਮਿਸਟਰ ਲਿਤਰਾ ਕੋਲੇ ਗਏ ਹੋ ਕਦੇ ਜੇ ਮੈਂ ਇਹ ਗੱਲ ਕਹੀ ਮਿਸਟਰ ਲਿਤਰਾ ਕੋਲੇ ਗਏ ਹੋ ਕਦੇ ਮੈਨੂੰ ਕਹਿਣ ਤਾਂ ਦਿਓ ਨਾ ਮੈਨੂੰ ਕਹਿਣ ਤਾਂ ਦਿਓ ਨਾ ਇਸ ਫੈਕਟ ਫਾਈਂਡਿੰਗ ਜਿਹੜੀ ਰਿਪੋਰਟ ਹੈਗੀ ਆ ਉਸ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਨੇ ਇਜ਼ਹਾਰ ਆਲਮ ਜਾਂ ਦਰਬਾਰਾ ਸਿੰਘ ਗੁਰੂ ਬਾਰੇ ਕੋਈ ਲਫ਼ਜ਼ ਨਹੀਂ ਲਿਖੇ ਹੈਗੇ ਔਰ ਉਹਨਾਂ ਨੂੰ ਬਿਲਕੁਲ ਕਲੀਨ ਚਿੱਟ ਦਿੱਤੀ ਗਈ ਹੈਗੀ ਆ ਉਹਨਾਂ ਨੇ ਇਹ ਨੋਟਿਸ ਹੋਇਆ ਇਹ ਨੋਟਿਸ ਜਿਹੜਾ ਹੋਇਆ ਐਵੇਂ ਹੀ ਹੋਇਆ ਇਹਦਾ ਕੋਈ ਮਤਲਬ ਨਹੀਂ ਹੈ ਮੈਂ ਨੋਟਿਸ ਦਾ ਵੀ ਜਵਾਬ ਦੇ ਦਿੰਦਾ ਜੀ ਇਸ ਨੋਟਿਸ ਦਾ ਕੋਈ ਮਤਲਬ ਹੈ ਜਾਂ ਨਹੀਂ ਜਵਾਬ ਦੇ ਦਿੰਦਾ ਨਾ ਨੋਟਿਸ ਬਾਰੇ ਤੁਹਾਨੂੰ ਪਤਾ ਨਾ ਹੋਰ ਕਿਸੇ ਨੂੰ ਪਤਾ ਦੱਸੋ ਨਾ ਫਿਰ ਦੱਸੋ ਜੇ ਤੁਹਾਨੂੰ ਪਤਾ ਦੱਸੋ ਫਿਰ ਤੁਸੀਂ ਬੋਲਣ ਦਾ ਮਤਲਬ ਹੈਗਾ ਤੁਸੀਂ ਬੋਲਣ ਦਾ ਸ਼੍ਰੋਮਣੀ ਅਕਾਲੀ ਦਲ ਇਸ ਦਾ ਨੋਟਿਸ ਦਾ ਕੋਈ ਨੋਟਿਸ ਲਊਗਾ ਤੁਸੀਂ ਬੋਲਣ ਦਾ ਦਿਓ ਸ਼੍ਰੋਮਣੀ ਅਕਾਲੀ ਦਲ ਇਸ ਨੋਟਿਸ ਦਾ ਕੋਈ ਨੋਟਿਸ ਲਊਗਾ ਕੀ ਕਰੀ ਜਾਂਦੇ ਆ ਨੋਟਿਸ ਦੀ ਗੱਲ ਕੀ ਹੈਗੀ ਆ ਕਾਹਦਾ ਨੋਟਿਸ ਹੋਇਆ ਇਹ ਪਤਾ ਤੁਹਾਨੂੰ ਹਾਂ ਦੱਸੋ ਦਾ ਦੱਸੋ ਤਾਂ ਦਿਓ ਬੋਲੋ ਤੁਸੀਂ ਵਿੱਚ ਆਫ ਕਰ ਲਓ ਬੋਲੋ ਬੋਲੋ ਉਹਨੇ ਜਿਹੜੀ ਜਿਹੜੀ ਸਾਰੀ ਦੀ ਸਾਰੀ ਫੈਕਟ ਫਾਈਂਡਿੰਗ ਰਿਪੋਰਟ ਸੀ ਉਹਨੇ ਸਾਰਾ ਦਾ ਸਾਰਾ ਜਿਹੜਾ ਹੈਗਾ ਅਸ਼ਮਨੀ ਸ਼ਰਮਾ ਦੇ ਉੱਤੇ ਉਹਨਾਂ ਨੇ ਉਹ ਕਰਤਾ ਇਹਦੇ ਵਿੱਚ ਮੈਟਰ ਕੀ ਹੈਗਾ ਜਿਹੜਾ ਇਹ ਇਹਦੇ ਵਿੱਚ ਹੈਗਾ ਜੀ ਰਿਟ ਦੇ ਵਿੱਚ ਹੈਗਾ ਸੀ ਉਹ ਇਹ ਸੀ ਕਿ ਇਹਨਾਂ ਨੇ ਐਕਸ਼ਨ ਟੇਕਨ ਰਿਪੋਰਟ ਨਾਲ ਨਹੀਂ ਸੀ ਲਾਈ ਜਿਹਦਾ ਸਦਕਾ ਜਿਹੜਾ ਹੈਗਾ ਸਾਰੇ ਦਾ ਸਾਰਾ ਮਸਲਾ ਇਹ ਪਰ ਉਹਦਾ ਉਹਦਾ ਮੈਂ ਤਾਂ ਲਿਤਰਾ ਇਹਨਾਂ ਤੇ ਇਸੇ ਤੇ ਹੋਈ ਹੈ ਜੀ ਗੱਲ ਇਸੇ ਤੇ ਨੋਟਿਸ ਹੋਇਆ ਇਸ ਦਰਜ ਕਰਦੀ ਇਸੇ ਤੇ ਨੋਟਿਸ ਹੋਇਆ ਜੀ ਦੇਖੋ ਮੇਰੀ ਗੱਲ ਇਸੇ ਤੇ ਹੋਇਆ ਹੈਗਾ ਇਹਨਾਂ ਵਾਲੀ ਗੱਲ ਤੇ ਨਹੀਂ ਗੱਲ ਹੋਈ ਹੈ ਗੱਲ ਸੁਣੋ ਜ਼ਿਲ੍ਹੇ ਦਾ ਜਿਹੜਾ ਮੈਜਿਸਟ੍ਰੇਟ ਹੁੰਦਾ ਆ ਇੱਥੇ ਸਾਰੇ ਵਿਦਵਾਨਪੁਰ ਚ ਬੈਠੇ ਆ ਦੋ ਐਡਵੋਕੇਟ ਵੀ ਬੈਠੇ ਨੇ ਮਾਲੀ ਸਾਹਿਬ ਬੈਠੇ ਆ ਤੁਸੀਂ ਮੈਨੂੰ ਇਹ ਦੱਸੋ ਜ਼ਿਲ੍ਹੇ ਦਾ ਗਵਰਨਰ ਹੁੰਦਾ ਜ਼ਿਲ੍ਹੇ ਦਾ ਉਹ ਜਿਹੜਾ ਡਿਪਟੀ ਕਮਿਸ਼ਨਰ ਹੈ ਉਹਦੇ ਹੁਕਮਾਂ ਤੋਂ ਬਗੈਰ ਪੱਤਾ ਨਹੀਂ ਹਿੱਲ ਸਕਦਾ ਮੰਨ ਲਓ ਕਿ ਜੇ ਉਹਨਾਂ ਨੇ ਉਹਨਾਂ ਤੋਂ ਬਾਹਰ ਹੋ ਕੇ ਜੇ ਉਹਨਾਂ ਨੇ ਕੋਰਟ 'ਚ ਆਇਆ ਵਾ ਹੈਗਾ ਵੀ ਉਹ ਤੋਂ ਹੁਕਮ ਨਹੀਂ ਲਏ ਗਏ ਉਹਨੇ ਦੋਸ਼ੀ ਕਿਹੜਾ ਹੈਗਾ ਜੇ ਨਹੀਂ ਲਏ ਗਏ ਤੇ ਉਹਨੇ ਕੀ ਕਾਰਵਾਈ ਕੀਤੀ ਉਹੀ ਤਾਂ ਗੱਲ ਉਹਨੇ ਉਸ ਵੇਲੇ ਕਾਰਵਾਈ ਕੀ ਕੀਤੀ ਉਹਨੇ ਉਸ ਤੋਂ ਬਾਅਦ ਤੁਹਾਡੀਆਂ ਕਈ ਸਰਕਾਰਾਂ ਆਈਆਂ ਤੁਸੀਂ ਉਹ ਤੱਕ ਕੀ ਕਰ ਲਿਆ ਉਹਨੇ ਉਸ ਵੇਲੇ ਕੀ ਕਾਰਵਾਈ ਕੀਤੀ ਟਾਈਮ ਵੇਸਟ ਕਰਦੇ ਪਏ ਥੋੜਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਬਰਗਾੜੀ ਜਿਹੜੀ ਕਲੋਜ਼ਰ ਰਿਪੋਰਟ ਹੈਗੀ ਹੈ ਬਰਗਾੜੀ ਬੇਅਦਬੀ 'ਚ ਉਸ ਦਾ ਵੀ ਜ਼ਿਕਰ ਕਰਨਾ ਲਾਜ਼ਮੀ ਹੈਗਾ ਕਿਉਂਕਿ ਸਿੱਖ ਜਥੇਬੰਦੀਆਂ ਸੜਕਾਂ 'ਤੇ ਨੇ ਅਤੇ ਕਲੋਜ਼ਰ ਰਿਪੋਰਟ ਦਾਖਲ ਹੋ ਚੁੱਕੀ ਹੈ ਸੁਣਵਾਈ ਉਹਨਾਂ 'ਤੇ ਹੋਣੀ ਹੈ ਸਰਕਾਰ ਕੀ ਕਰ ਰਹੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਕਿਹਾ ਕਿ ਅਸੀਂ ਚੈਲੰਜ ਕਰਨਾ ਹੈਗਾ ਸਵਾਲ ਉਸ 'ਤੇ ਵੀ ਹੈਗਾ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਸਵਾਲ ਇੱਕੋ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਬਰਗਾੜੀ ਅਤੇ ਨਕੋਦਰ ਮਾਮਲੇ 'ਚ ਇਨਸਾਫ ਲਈ ਚੁੱਕੇ ਜਾ ਰਹੇ ਸਵਾਲਾਂ ਦਾ ਜਵਾਬ ਮਿਲੇਗਾ ਬੈਰਾਗੀ ਸਾਹਿਬ ਕਦੇ ਜਵਾਬ ਮਿਲੇਗਾ ਇੱਥੇ ਤਾਂ ਜਿਹੜੀ ਡਿਬੇਟ ਹੋ ਰਹੀ ਹੈ ਇਸ ਦੇ ਵਿਚਾਲੇ ਕਾਂਗਰਸ ਦਾ ਨੁਮਾਇੰਦਾ ਕੋਈ ਅੱਜ ਕੱਲ੍ਹ ਆ ਨਹੀਂ ਰਿਹਾ ਅਤੇ ਉਮੀਦ ਹੈ ਜਿਹੜੇ ਪੀੜਤ ਕਰ ਰਹੇ ਆ ਕਿ ਸਾਨੂੰ ਜਵਾਬ ਮਿਲੇਗਾ ਤੁਹਾਨੂੰ ਲੱਗਦਾ ਜਵਾਬ ਮਿਲੇਗਾ ਮੈਂ ਕੇਪੀ ਸਿੰਘ ਜੀ ਮੈਂ ਹੁਣੇ ਹੀ ਤੁਹਾਡਾ ਕਾਂਗਰਸ ਦੇ ਨੁਮਾਇੰਦੇ ਤੋਂ ਜ਼ਿਆਦਾ ਆਇਆ ਅੱਜ ਸਿਚੁਏਸ਼ਨ ਜਾਂ ਹਾਲਾਤ ਇਹ ਪੈਦਾ ਹੋ ਗਏ ਆ ਵੀ ਪੋਲੀਟੀਕਲ ਕਲਾਸਿਸ ਨੂੰ ਐਲੀਮੀਨੇਟ ਹੀ ਕੀਤਾ ਜਾਵੇ ਇਹੋ ਜਿਹੀਆਂ ਵਰਥੀ ਡਿਬੇਟਸ ਦੇ ਵਿੱਚੋਂ ਇੰਟਲੈਕਟ ਨੂੰ ਐਨ ਜੀ ਓਜ਼ ਦੇ ਜਿਹੜੇ ਐਕਟੀਵਿਸਟ ਹੈਗੇ ਲੀਗਲ ਐਕਟੀਵਿਸਟ ਹੋਰ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਵੋਲਵ ਕੀਤਾ ਬਰਾਗੀ ਸਾਹਿਬ ਤੁਹਾਡੀ ਗੱਲ 'ਚ ਦਮ ਹੈਗਾ ਬਰਾਗੀ ਸਾਹਿਬ ਤੁਹਾਡੀ ਗੱਲ 'ਚ ਦਮ ਹੈਗਾ ਪਰ ਸਵਾਲ ਇਹ ਹੈਗਾ ਜਿਹੜੇ ਸਾਡੇ ਦਰਸ਼ਕ ਬੈਠੇ ਹੋ ਕਹਿੰਦੇ ਪੀਟੀਆ ਕਲਾਸ ਕਦੋਂ ਜਵਾਬ ਦੇਊਗੀ ਚਲੋ ਠੀਕ ਹੈ ਜੀ ਜਵਾਬ ਤਾਂ ਇਹਨਾਂ ਨੇ ਕੀ ਦੇਣਾ ਮੈਂ ਦੂਜੇ ਲੁਟਾ ਰਿਹਾ ਥੋੜ੍ਹਾ ਜਿਹਾ ਇਸ 'ਤੇ ਹਿਊਮਨ ਰਾਈਟਸ ਵਾਇਓਲੇਸ਼ਨ ਬਹੁਤ ਹੋਈ ਆ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਹੋਈ ਆ ਜਿਹੜਾ ਇੱਕ ਚੈੱਕ ਐਂਡ ਬੈਲੈਂਸ ਵਾਲਾ ਕਨਸੈਪਟ ਸੀਗਾ ਉਹ ਕਿਤੇ ਨਾ ਕਿਤੇ ਖਤਮ ਹੋ ਗਿਆ ਜਿਹੜੀ ਗਵਰਨਮੈਂਟ ਵਾਲੀ ਸਾਈਡ ਸੀ ਉਹੀ ਸਟਰੋਂਗ ਰਹੀ ਆ ਅੱਜ UNO ਦੇ ਰੈਪੋਰਟਰਸ ਵੀ ਸਾਡੇ ਕੋਲ ਜੇ ਆਉਂਦੇ ਨੇ ਅਸੈਸ ਕਰਨ ਲਈ ਸਾਡੀ ਹਿਊਮਨ ਰਾਈਟਸ ਵਾਇਓਲੇਸ਼ਨ ਉਹਨਾਂ ਨੂੰ ਵੀ ਪਕੌੜੇ ਅਤੇ ਸਮੋਸੇ ਖਵਾ ਕੇ ਹੀ ਮੋੜ ਦਿੱਤਾ ਜਾਂਦਾ ਵਾ ਉਹ ਵੀ ਅੰਦਰ ਡੈਫਥ ਤੱਕ ਜਾ ਨਹੀਂ ਸਕਦੇ ਕੇਪੀ ਸਿੰਘ ਜੀ ਹੁਣ ਸਵਾਲ ਇਹ ਪੈਦਾ ਹੁੰਦਾ ਕਲੋਜ਼ਰ ਰਿਪੋਰਟਾਂ ਇਹਨਾਂ ਦੀਆਂ ਏਜੰਸੀਆਂ ਨੇ ਦੇਣੀਆਂ ਹੀ ਦੇਣੀਆਂ ਕਿਉਂਕਿ ਇਹਨਾਂ ਦੇ ਹੀ ਬੰਦੇ ਇਨਵੋਲਵ ਨੇ ਉੱਥੇ ਪਰ ਅੱਜ ਦੇਖਣ ਦੀ ਗੱਲ ਇਹ ਹੈ ਕਿ ਪੰਜਾਬ ਗਵਰਨਮੈਂਟ ਉਸ ਕਲੋਜ਼ਰ ਰਿਪੋਰਟ ਦੇ ਪੈਰਲਰ ਪ੍ਰੋਟੈਸਟ ਪਟੀਸ਼ਨ ਪਾਉਂਦੀ ਹੈ ਕਿ ਨਹੀਂ ਪਾਉਂਦੀ ਉਹਨੂੰ ਅਪੋਜ਼ ਕਰਦੀ ਹੈ ਕਿ ਨਹੀਂ ਕਰਦੀ ਕਿਉਂਕਿ ਜੇ ਦੇਖਿਆ ਜਾਏ ਉਹ ਸਿਟੀ ਸੈਂਟਰ ਹੋਵੇ ਜਾਂ ਹੋਰ ਜਿੰਨੇ ਇਹਨਾਂ ਦੇ ਨਿੱਜੀ ਹੋਣ ਉੱਥੇ ਗਵਰਨਮੈਂਟ ਨੇ ਕਲੋਜ਼ਰ ਰਿਪੋਰਟ ਨੂੰ ਇੰਡੋਰਸ ਕੀਤਾ ਇਸ ਦੀ ਵੀ ਨੇਚਰ ਇਹੋ ਜਿਹੀ ਆ ਹੁਣ ਦੇਖੋ ਗਵਰਨਮੈਂਟ ਕਿਵੇਂ ਨਿਕਲੇ ਬਾਕੀ ਇਦੋਂ ਵੀ ਮੈਂ ਗੱਲ ਕਰਾਂ ਅੱਜ ਹਾਲਾਤ ਜਾਂ ਅੱਜ ਮੰਜ਼ਰ ਇਹ ਹੋ ਗਿਆ ਸਾਡੀ ਪੋਲੀਟੀਕਲ ਕਲਾਸ ਅਤੇ ਜੁਡੀਸ਼ਰੀ ਦਾ ਜਾਂ ਮੈਂ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਲਾਂ ਜੇ ਸਾਥੋਂ ਪੰਜ ਕੁਆਂਟ ਸਾਢੇ ਪੰਜ ਸਵਾ ਪੰਜ ਕੁਆਂਟਲ ਜੇ ਸਾਥੋਂ ਚਿੱਟਾ ਵੀ ਫੜਿਆ ਜਾਂਦਾ ਨਸ਼ਾ ਫੜਿਆ ਜਾਂਦਾ ਉਹਦਾ ਮੇਨ ਤਸਕਰ ਆ ਜਿਹੜਾ ਉਹ ਮਰਵਾ ਦਿੱਤਾ ਜਾਂਦਾ ਜੇਲ੍ਹ ਦੇ ਵਿੱਚ ਜੇਲ ਦੇ ਵਿੱਚ ਮਰ ਜਾਂਦੇ ਨੇ ਜਦੋਂ ਕੇਪੀ ਸਿੰਘ ਜੀ ਜੇਲ ਦੇ ਵਿੱਚ ਬੰਦੇ ਮਰਨ ਲੱਗ ਜਾਣ ਤਾਂ ਤੁਸੀਂ ਜਸਟਿਸ ਦੀ ਉਪੇਕਸ਼ਾ ਨਾ ਕਰੋ ਜਸਟਿਸ ਤੁਹਾਨੂੰ ਨਹੀਂ ਮਿਲੂਗਾ ਇਹੀ
ਬਗਰਾੜੀ ਵਾਲੇ ਕੇਸ 'ਚ ਹੋਣਾ ਵਾ, ਇਹੀ ਨਕੋਦਰ ਵਾਲੇ ਕੇਸ 'ਚ ਝਲਕ ਪੈ ਰਹੀ ਆ। ਅੱਗੇ ਸਮਾਂ ਦੱਸੂ ਵੀ ਕੋਈ ਚੰਗੀ ਕਲਾਸ ਆ ਕੇ ਜੇ ਤਾਂ ਉਹ ਜੇ ਕੋਈ ਪੈਰਾਮੀਟਰਸ ਡਰਾ ਕਰਦੀ ਆ ਤਾਂ ਨਿਆਂ ਦਾ ਬੋਲਬਾਲਾ ਹੋਊ, ਨਹੀਂ ਇੱਕ ਇੱਥੇ ਮੈਚ ਹੀ ਚੱਲੀ ਜਾਣਾ ਜਿਹਦੇ ਵਿੱਚ ਕਈ ਸ਼ਹੀਦੀਆਂ ਹੋਣੀਆਂ, ਕਈ ਵਾਇਲੇਸ਼ਨਸ ਹੋਣੀਆਂ, ਕਈ ਮਰਨੇ ਆ, ਕਈ ਖੱਪਣੇ ਆ, ਕੁਛ ਪਤਾ ਵੀ ਨਹੀਂ ਲੱਗਣਾ। ਬਾਠ ਸਾਹਿਬ ਇੱਕ ਮੈਨੂੰ ਟੈਕਨੀਕਲੀ ਥੋੜ੍ਹਾ ਸਮਝਾਓ, ਤੁਸੀਂ ਕਲੋਜ਼ਰ ਰਿਪੋਰਟ ਦੇ ਖਿਲਾਫ਼ ਸਰਕਾਰ ਕੀ ਅਪੀਲ ਕਰ ਸਕਦੀ, ਉਸ ਅਪੀਲ ਦਾ ਮਤਲਬ ਕੀ ਹੈਗਾ? ਅਤੇ ਇੱਕ ਜਿਹੜਾ ਅਕਾਲੀ ਦਲ ਨੇ ਕਿਹਾ ਹੈਗਾ ਕਿ ਅਸੀਂ ਇਸ ਕੇਸ ਦੀ ਮੁਖਾਲਫਤ ਕਰਾਂਗੇ, ਉਹਦਾ ਕੀ ਮਤਲਬ ਹੈਗਾ? ਕਿਉਂਕਿ ਅਕਾਲੀ ਦਲ ਦੇ ਖਿਲਾਫ਼ ਕਾਂਗਰਸ ਕਹਿ ਰਹੀ ਹੈ ਕਿ ਮਗਰਮੱਛ ਦੇ ਹੰਝੂ ਇਹ ਕੱਢ ਰਹੇ ਹੈਗੇ ਆ, ਇਹਦਾ ਮੈਨੂੰ ਟੈਕਨੀਕਲੀ ਥੋੜ੍ਹਾ ਸਮਝਾ ਦਿਉ, ਇਸ ਅਪੀਲ ਦਾ ਕੋਈ ਮਤਲਬ ਹੈ ਜਾਂ ਨਹੀਂ? ਇਹ ਤੁਹਾਡੀ ਇਸ਼ੂ ਦੇ ਉੱਤੇ ਜਿਹੜਾ ਉਹ ਬਿਲਕੁਲ ਇਹਦੇ ਵਿੱਚ ਕਲੀਅਰ ਗੱਲ ਹੈ ਕਿ ਜਦੋਂ ਕੇਸ CBI ਨੂੰ ਦਿੱਤਾ ਗਿਆ ਸੀ ਤਾਂ ਇਸ ਕਰਕੇ ਦਿੱਤਾ ਗਿਆ ਸੀ ਪੰਜਾਬ ਗਵਰਨਮੈਂਟ ਵੱਲੋਂ ਕਿ ਹਾਂ ਇਹ ਪੂਰੀ ਜਿਹੜੀ ਹੈ ਇਹਦੇ 'ਚ ਇਨਵੈਸਟੀਗੇਸ਼ਨ ਕਰਕੇ ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ਼ ਜਿਹੜੀ ਹੈ ਉਹ ਕਾਰਵਾਈ ਹੋਊਗੀ। ਕਿਉਂਕਿ ਇੱਕ ਜਿਹੜਾ ਨਾ ਇੱਕ ਸਾਡਾ ਜਿਹੜਾ ਮੈਂਟੈਲਿਟੀ ਜਿਹੜੀ ਆ ਉਹ ਬਣ ਗਈ ਹੈ ਕਿ CBI ਹੀ ਜਿਹੜੀ ਆ ਉਹ ਠੀਕ ਤਰ੍ਹਾਂ ਨਾਲ ਇਨਵੈਸਟੀਗੇਸ਼ਨ ਕਰ ਸਕਦੀ ਆ, ਆਮ ਪੁਲਿਸ ਜਿਹੜੀ ਕਿਸੇ ਵੀ ਸੂਬੇ ਦੀ ਹੈ ਉਹ ਕਰਪਟ ਹੈ ਅਤੇ ਉਹ ਨਹੀਂ ਠੀਕ ਤਰ੍ਹਾਂ ਨਾਲ ਕਰ ਸਕਦੀ। ਬਾਅਦ ਦੇ ਵਿੱਚ ਚਾਹੇ ਇਹ ਵੀ ਆ ਗਿਆ ਜਿਹੜੀ CBI ਨੂੰ ਦਿੱਤੀ ਗਈ ਹੈ ਇਨਵੈਸਟੀਗੇਸ਼ਨ, ਇਹ ਗਲਤ ਦਿੱਤੀ ਗਈ ਹੈ, ਨਹੀਂ ਸੀ ਦਿੱਤੀ ਜਾਣੀ, ਅਸੀਂ ਇਹਨੂੰ ਵਾਪਸ ਲਵਾਂਗੇ। ਇਹ ਕੰਟਰੋਵਰਸੀ ਜਿਹੜੀ ਅਲੱਗ ਹੈ। ਹੁਣ ਜਿਹੜਾ ਤੁਸੀਂ ਜਿਹੜਾ ਸਵਾਲ ਪੁੱਛਿਆ ਹੈ ਉਹ ਇਹ ਆ ਕਿ CBI ਨੇ ਆਪਦੀ ਇਨਵੈਸਟੀਗੇਸ਼ਨ ਕੀਤੀ, ਗਲਤ ਕੀਤੀ, ਠੀਕ ਕੀਤੀ, ਇਹ ਜਿਹੜਾ ਜਦੋਂ ਇਨਵੈਸਟੀਗੇਸ਼ਨ ਜਿਹੜੀ ਆ ਉਹ ਜੁਡੀਸ਼ੀਅਲ ਅਫਸਰ ਕੋਲ ਜਾਏਗੀ ਉਹ ਡਿਸਾਈਡ ਕਰੇਗਾ ਕਿ ਕੀ ਕਰਨਾ। ਰਾਈਟਸ ਕਿਹਦੇ ਕਿਹਦੇ ਆ, ਪੰਜਾਬ ਗਵਰਨਮੈਂਟ ਸਿੱਧੇ ਤੌਰ ਦੇ ਉੱਤੇ ਇਨਵੋਲਵਡ ਹੈ, ਦੇ ਕੈਨ ਅਪਰੋਚ ਦੀ ਜੁਡੀਸ਼ੀਅਲ ਅਫੀਸਰ ਫਾਈਲਿੰਗ ਏ ਪ੍ਰੋਟੈਸਟ ਪਟੀਸ਼ਨ ਬਾਈ ਇੰਗੇਜਿੰਗ ਸਮ ਗੁੱਡ ਕਾਉਂਸਲ, ਚੰਗਾ ਵਕੀਲ ਉਹਨਾਂ ਦੀ ਬੜੀ ਵੱਡੀ ਟੀਮ AG ਆਫਿਸ ਦੇ ਵਿੱਚ ਆ, 150-200 ਜਿਹੜੇ ਵਕੀਲ ਉੱਥੇ ਜਾਣਦਾ। ਬਾਕੀ ਵੀ ਬਾਠ ਸਾਹਿਬ ਸਭ ਦੇ ਵਿਚਾਲੇ ਇੱਕ ਬਿਆਨ ਇਹ ਵੀ ਆ ਰਿਹਾ ਹੈਗਾ ਕਿ CBI ਦੀ ਕਲੋਜ਼ ਰਿਪੋਰਟ ਨਾਲ ਜਿਹੜੀ ਸਿੱਟ ਦੀ ਜਾਂਚ ਹੈ ਕੀ ਆ ਉਸ ਨੂੰ ਕੋਈ ਫਰਕ ਨਹੀਂ ਪੈਣ ਵਾਲਾ ਕਾ, ਸਿੱਟ ਦੀ ਜਾਂਚ ਹੈ ਉਹ ਅੱਗੇ ਵੱਧ ਕੇ ਕੜੀਆਂ ਜੋੜ ਕੇ ਬੇਅਦਬੀ ਕਾਂਡ ਤੱਕ ਆਪੇ ਪਹੁੰਚੂ। ਮੈਂ ਉਸ ਗੱਲ 'ਤੇ ਆ ਰਿਹਾ। ਇਹ ਪਹਿਲਾਂ ਤਾਂ ਇਹ ਇਸ਼ੂ ਜਿਹੜਾ ਹੈ ਉਹ ਹੋ ਗਿਆ ਕਿ ਅਸੀਂ ਜਿਹੜੀ ਪ੍ਰੋਟੈਸਟ ਪਟੀਸ਼ਨ ਚੰਗਾ ਉੱਥੇ ਕੌਂਸਲ ਕਰਕੇ ਕਰ ਸਕਦੇ ਹਾਂ ਕਿ ਗਲਤ ਹੈ। ਇਹ ਜਿਹੜੀ ਕਲੋਜ਼ਰ ਰਿਪੋਰਟ ਦਾ ਮਤਲਬ ਇਹ ਹੈ ਕਿ ਕੇਸ ਇਹ ਖਤਮ ਆ, ਪੰਜਾਬੀ ਦੇ ਵਿੱਚ ਕਿ ਇਹਦੇ ਵਿੱਚੋਂ ਕੁਝ ਨਹੀਂ ਨਿਕਲਿਆ ਹੈ, ਕੋਈ ਐਵੀਡੈਂਸ ਨਹੀਂ ਬਣੀ ਹੈ, ਕੋਈ ਸਬੂਤ ਇਹਦੇ ਵਿੱਚ ਨਹੀਂ ਹੈ, ਇਸ ਕਰਕੇ ਅਸੀਂ ਇਹਨੂੰ ਜਿਹੜਾ ਕਲੋਜ਼ ਕਰਦੇ ਹਾਂ, ਇਸ ਕੇਸ ਨੂੰ ਖਤਮ ਕਰਦੇ ਹਾਂ। ਪਰ ਜੁਡੀਸ਼ੀਅਲ ਅਫੀਸਰ ਜਿਹੜਾ ਹੈ ਜਿਹਦੇ ਕੋਲ ਕੇਸ ਜਾਏਗਾ ਹੀ ਇਜ਼ ਦੀ ਕੰਪੀਟੈਂਟ ਜਿਹੜਾ ਪਰਸਨ ਹੈ ਕਿ ਜਿਹੜਾ ਕਹੇਗਾ ਕਿ ਹਾਂ ਕੀ ਜਿਹੜਾ ਹੈ ਇਹ ਕਲੋਜ਼ਰ ਰਿਪੋਰਟ ਜਿਹੜੀ ਆ ਬੇਸਡ ਔਨ ਫੈਕਟਸ ਹੈ, ਕੀ ਪ੍ਰੋਪਰ ਇਨਵੈਸਟੀਗੇਸ਼ਨ ਹੋਈ ਹੈ ਜਾਂ ਨਹੀਂ ਹੋਈ। ਉਹਦੇ ਕੋਲ 3 ਆਪਸ਼ਨ ਆ। ਇੱਕ ਤਾਂ ਜਿਹੜਾ ਵਾ ਉਹ ਇਹਦੀ ਜਿਹੜੀ ਆ ਰੀ ਇਨਵੈਸਟੀਗੇਸ਼ਨ ਉਹਨਾਂ ਨੂੰ ਕਹਿ ਸਕਦਾ ਵੀ ਇਹਦੀ ਜਿਹੜੀ ਦੁਬਾਰਾ ਪੂਰੀ ਜਿਹੜੀ ਜਾਂਚ ਕਰੋ ਜਾਂ ਫਰਦਰ ਇਨਵੈਸਟੀਗੇਸ਼ਨ, ਹੋਰ ਜਾਂਚ ਇਹਦੀ ਕਰੋ ਇਹ ਚੀਜ਼ਾਂ ਨੂੰ ਕਰੋ। ਨੈਕਸਟ ਆਪਸ਼ਨ ਇਹ ਹੈਗਾ ਕਿ ਜੋ ਵੀ ਬਹੁਤ ਵਾਰ ਹੋਇਆ ਕਿ ਇਹੋ ਜਿਹੇ ਕਤਲ ਕੇਸ ਹੈ ਜਿਹਦੇ ਵਿੱਚ ਜਿਹੜਾ ਇਨਵੈਸਟੀਗੇਸ਼ਨ ਏਜੰਸੀ ਨੇ ਕਹਿ ਦਿੱਤਾ ਕਿ ਨਹੀਂ ਇਹਦੇ ਵਿੱਚ ਜਿਹੜਾ ਵਾ ਕੁਝ ਨਹੀਂ ਹੈ, ਕਲੋਜ਼ਰ ਰਿਪੋਰਟ ਸਾਡੀ ਜਿਹੜੀ ਹੈ ਉਹ ਅਸੀਂ ਫਾਈਲ ਕਰਦੇ ਹਾਂ। ਇੱਕ ਆਪਸ਼ਨ ਇਹ ਹੈਗਾ ਕਿ ਉਹ ਕਹੇ ਨਹੀਂ, ਜਿੰਨੀ ਇਨਵੈਸਟੀਗੇਸ਼ਨ ਤੁਸੀਂ ਕੀਤੀ ਆ, ਜਿਹੜੀਆਂ ਸਟੇਟਮੈਂਟਸ ਰਿਕਾਰਡ ਕੀਤੀਆਂ ਨੇ, ਜੋ ਐਵੀਡੈਂਸ ਫਾਈਲ 'ਤੇ ਆਈ ਆ, ਡੈਟ ਇਜ਼ ਸਫੀਸ਼ੈਂਟ ਕਿ ਉਹਨਾਂ ਬੰਦਿਆਂ ਦੇ ਖਿਲਾਫ ਜਿਹੜੇ ਉਹਦੇ ਵਿੱਚ ਪਿੰਨ ਪੁਆਇੰਟ ਹੋਏ ਨੇ ਜਾਂ ਜਿਨ੍ਹਾਂ ਦੇ ਖਿਲਾਫ ਥੋੜ੍ਹੀ ਐਵੀਡੈਂਸ ਆਈ ਆ ਜਾਂ ਘੱਟ ਐਵੀਡੈਂਸ ਆਈ ਆ, ਈਵਨ ਦੈਨ ਜੁਡੀਸ਼ੀਅਲ ਅਫੀਸਰ ਜਿਹੜਾ ਕਹਿ ਸਕਦਾ ਕਿ ਵੀ ਵਿਲ ਕੰਸਿਡਰ ਇਟ ਐਜ਼ ਏ ਚਲਾਨ ਐਂਡ ਵੀ ਵਿਲ ਸਮਨ ਟੂ ਦੀ ਅਕਿਊਜ਼ ਐਂਡ ਟ੍ਰਾਇਲ ਵਿਲ ਬੀ ਬੇਸਡ ਔਨ ਡੈਟ ਇਸ਼ੂ ਆਲਸੋ। That is also the discretion of the judicial officer. ਥੋੜ੍ਹਾ ਲੀਗਲ ਐਂਗਲ 'ਤੇ ਇਸ 'ਤੇ ਬੋਲਣਾ ਚਾਹੁੰਦਾ ਵਾ। ਤੁਸੀਂ ਸਵਾਲ ਪੈਦਾ ਕੀਤਾ ਵੀ ਸਿੱਟ ਦੀ ਜਾਂਚ ਪ੍ਰਭਾਵਿਤ ਹੋਊ ਕਿ ਨਹੀਂ, ਸਾਡਾ ਬਾਠ ਸਾਹਿਬ ਨੇ ਵੀ ਐਡਰੈਸ ਕਰਨਾ ਸੀ ਇਹ ਪੁਆਇੰਟ। ਸਾਡਾ ਜੁਡੀਸ਼ੀਅਲ ਇੱਕ ਕੰਸੈਪਟ ਆ ਬੇਸਿਕ, ਵੀ ਅਸੀਂ ਬੈਨੀਫਿਟ ਡਾਊਟ ਦਿੰਦੇ ਹਾਂ ਅਕਿਊਜ਼ਡ ਨੂੰ। KP ਸਿੰਘ ਜੀ ਇਹ ਮਾਮੂਲੀ ਜਾਂਚ ਨਹੀਂ ਗੀ, ਇਹ ਮਾਮੂਲੀ CBI ਦੀ ਰਿਪੋਰਟ ਨਹੀਂ ਗੀ। ਜੇ ਪੰਜਾਬ ਗਵਰਨਮੈਂਟ ਪ੍ਰੋਟੈਸਟ ਪਟੀਸ਼ਨ ਪਾਉਂਦੀ ਵੀ ਆ, ਪਾਉਣੀ ਵੀ ਆ, ਪ੍ਰੈਸ਼ਰ ਦੇ ਵਿੱਚ ਪਾਉਣੀ ਚਾਹੀਦੀ ਵੀ ਆ, ਇਹ ਜਾਂਚ ਦੀ ਕਾਪੀ ਚੱਕ ਕੇ ਹਾਈਕੋਰਟ ਜਾਊਗੀ, ਸੈੱਟ ਦੀ ਕਾਪੀ ਨੂੰ ਪੈਰਲਰ ਰੱਖਿਆ ਜਾਊਗਾ। ਜਿਹੜੇ ਵੀ ਦੋਸ਼ੀ ਹੋਏ ਉਹ ਸਿਰੇ ਸੁਪਰੀਮ ਕੋਰਟ ਤੱਕ ਲੜਨਗੇ ਵੀ ਸੈਂਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਸਾਨੂੰ ਅਕਿਊਟ ਕਰਤਾ ਸੀਗਾ, ਉਦੋਂ ਲੋਅਰ ਏਜੰਸੀ ਸਟੇਟ ਏਜੰਸੀ ਕੌਣ ਹੁੰਦੀਆਂ ਵਾ ਸਾਨੂੰ ਪਨਿਸ਼ ਕਰਨ ਵਾਲੀਆਂ। ਲੱਗਦਾ ਵੀ CBI ਦੀ ਕਲੋਜ਼ਰ ਰਿਪੋਰਟ ਦੇ ਨਾਲ ਕੇਸ ਕਮਜ਼ੋਰ ਹੈ, ਕੇਸ ਕਮਜ਼ੋਰ ਹੀ ਨਹੀਂ ਬਹੁਤ ਜ਼ਿਆਦਾ ਕਮਜ਼ੋਰ ਹੈ, ਨੈਗੇਟਿਵ ਇਫੈਕਟ ਪਏਗਾ। ਸੈਕੰਡਲੀ ਜਿਹੜਾ ਮੈਂ ਇੱਕ ਥੋੜਾ ਜਿਹਾ ਹੋਰ ਇੱਥੇ ਗੱਲ ਦੱਸਣੀ ਚਾਹੁੰਦਾ, ਵਾਈ ਓਨਲੀ ਪੰਜਾਬ ਗਵਰਨਮੈਂਟ? ਅੱਜ ਸਮੇਂ ਦੀ ਨਜ਼ਾਕਤ ਇਹ ਸੀ ਅਕਾਲ ਤਖਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਖਰ ਕੇ ਮੂਹਰੇ ਆਉਂਦੀ ਅਤੇ ਕਹਿੰਦੀ ਵੀ ਅਸੀਂ ਪ੍ਰੋਟੈਸਟ ਪਟੀਸ਼ਨ ਪਾਵਾਂਗੇ ਆਪਦੇ ਵੱਲੋਂ, ਜਿਹੜਾ ਕਿ ਇਹ ਸਾਰੇ ਘਟਨਾਕ੍ਰਮ ਵਿੱਚੋਂ ਮਿਸਿੰਗ ਆ ਤੇ ਇੱਕ ਨਿਰਾਸ਼ਾ ਜਨਕ। ਕਾਰਨੀ ਸਾਹਿਬ ਇੱਕ ਛੋਟਾ ਜਿਹਾ ਸਵਾਲ ਦੱਸ ਦਿਓ, ਪ੍ਰੋਟੈਸਟ ਪਟੀਸ਼ਨ ਪਾਣੀ ਆ ਤੁਸੀਂ? ਬਿਲਕੁਲ,
ਭੇਸ ਦੀ ਨਕਲ ਲਾਹੀ ਗਈ ਉੱਥੋਂ ਸ਼ੁਰੂ ਹੋਇਆ ਨਾ ਜੀ ਮਾਮਲਾ ਪੰਜਾਬ 'ਚ ਅੱਗ ਲੱਗੀ ਨਾ ਜੀ ਹੁਣ ਤੱਕ 12 ਬੰਦੇ 'ਚ ਮਾਰੇ ਜਾ ਚੁੱਕੇ ਨੇ ਅਤੇ ਅਕਾਲੀ ਸਰਕਾਰ ਆ ਜਿਹਨੇ ਉਹ ਕੇਸ ਵਾਪਸ ਲਿਆ ਬਠਿੰਡਾ ਦੀ ਅਦਾਲਤ ਦੇ ਵਿੱਚੋਂ ਅਕਾਲੀ ਸਰਕਾਰ ਨੇ ਜਿੱਥੋਂ ਸਾਰਾ ਸਿਆਪਾ ਸ਼ੁਰੂ ਹੁੰਦਾ ਜਿੱਥੋਂ ਹੁਕਮਨਾਮਾ ਜਾਰੀ ਕੀਤਾ ਜਾਂਦਾ ਇਕੱਲੇ ਸਾਧ ਦੇ ਖਿਲਾਫ ਨਹੀਂ ਟੋਟਲ ਭਾਈਚਾਰੇ ਉਹਨਾਂ ਦੇ ਪ੍ਰੇਮੀਆਂ ਦੇ ਖਿਲਾਫ ਕੀਤਾ ਜਾਂਦਾ ਉਹ ਕੇਸ ਇਹਨਾਂ ਨੇ ਵਾਪਸ ਲਿਆ ਦੂਜਾ ਇਹ ਵੋਟ ਪੋਲੀਟਿਕਸ CBI ਨੂੰ ਜਾਂਚ ਬਾਦਲ ਨੇ ਦਿੱਤੀ ਵਿਧਾਨ ਸਭਾ 'ਚ ਕਿਹਾ ਵਾਪਸ ਲਓ ਇਹ ਕੈਪਟਨ ਨੇ ਅੱਜ ਤੱਕ ਉਹ ਵਾਪਸ ਲੈਣ ਲਈ ਕੋਈ ਕਦਮ ਨਹੀਂ ਚੱਕਿਆ ਹੁਣ ਇਹ ਆ ਨਾ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਚੋਰੀ ਨਹੀਂ ਹੋਈ ਇਸ਼ਤਿਹਾਰ ਕੰਧ 'ਤੇ ਲੱਗੇ ਨਹੀਂ ਪੰਨੇ ਪਾੜ ਕੇ ਸਿੱਟੇ ਨਹੀਂ ਉਹਦਾ ਕੋਈ ਦੋਸ਼ੀ ਹੈ ਨਹੀਂ ਅਤੇ ਬਾਕੀ ਇਹ ਕਹਿੰਦੇ ਆ ਮਾੜਾ ਮੋਟਾ ਫਰਕ ਪਊ ਮੈਨੂੰ ਤਾਂ ਲੱਗਦਾ ਸਾਰਾ ਕੇਸ ਢੇਰੀ ਹੋ ਜੂ ਜਦੋਂ ਤੁਸੀਂ ਦੇਖ ਤਾਂ ਲਓ ਵੀ ਸਾਰੇ ਪੁਲਿਸ ਮੁਲਾਜ਼ਮ ਬਾਹਰ ਨੇ ਸਾਰੇ ਜਮਾਨਤਾਂ ਕਰਾ ਕੇ ਬਾਹਰ ਜਮਾਨਤਾਂ ਹੋ ਚੁੱਕੀਆਂ ਜਦੋਂ ਤੁਸੀਂ ਜੜੇ ਉਖੇੜਤੀ ਤੇ ਬਾਕੀ ਜਾਂਚ ਨਹੀਂ ਪ੍ਰਭਾਵਿਤ ਹੁੰਦੀ ਦੇਖੋ ਠੀਕ ਆ ਇਮਾਨਦਾਰ ਹੋਊਗਾ ਆਪਣਾ ਕਿਹੜਾ ਸੱਜਣ ਦਾ ਨਾਂ ਲੈਂਦੇ ਆਪਾਂ ਪੁਲਿਸ ਅਫਸਰ ਵਿਜੇ ਪ੍ਰਤਾਪ ਸਿੰਘ ਪਰ ਇਹ ਇਸ਼ਾਰਾ ਤਾਂ ਉੱਤੋਂ ਹੀ ਆ ਨਾ ਸਿਆਸੀ ਸਸ਼ਕਤੀ ਦਾ ਇਸ਼ਾਰਾ ਨਾ ਜੀ ਇੱਕ ਪਾਸੇ ਆਹ ਕਰਤਾ ਦੂਜੇ ਪਾਸੇ ਨਾਲ ਖਬਰ ਕਹਿਤੀ ਹੁਣ ਅਸੀਂ ਡੇਰਾ ਸਰਸਾ ਸਾਹਿਬ ਦੀ ਜਾ ਕੇ ਸੋਨੀਗੜ੍ਹ ਜੇਲ੍ਹ 'ਚ ਉਹਨੂੰ ਰਿੜਕਾਂਗੇ ਜੀ ਪੁੱਛਗਿੱਛ ਕਰਾਂਗੇ ਇਹ ਪਾਸ ਦੇ ਕੇ ਖੇਡ ਖੇਡੀ ਜਾ ਰਹੀ ਆ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਵੋਟ ਪੋਲੀਟਿਕਸ ਦੇ ਲਈ ਇੱਕ ਦੂਜੇ ਨੂੰ ਬਚਾਉਣ ਲਈ ਇਹਦੇ ਵਿੱਚ ਇਕੱਲਾ ਇਹ ਨਹੀਂ ਇਹਦੇ ਵਿੱਚ ਸੈਂਟਰਲ ਏਜੰਸੀਆਂ ਜਿਨ੍ਹਾਂ ਦੇ ਕਿਸੇ ਤੋਂ ਪੰਜਾਬ ਦਾ DGP 2 ਸਾਲ ਰਹਿੰਦਾ ਹੁਣ ਇਨਫੋਰਮੇਸ਼ਨ ਕਮਿਸ਼ਨ ਦਾ ਫਿਰ ਉਹ ਚੇਅਰਮੈਨ ਆ ਜਿਹੜਾ ਨਵਾਂ DGP ਲੱਗਿਆ ਉਹ ਫਿਰ ਡੋਵਲ ਦੀ ਸਿਆਸਤ 'ਤੇ ਲੱਗਿਆ CBI ਵੀ ਉਹ ਆ ਜਿਹਨੂੰ ਕਹਿੰਦੇ ਆ ਪਿੰਜਰੇ ਦਾ ਤੋਤਾ ਅਤੇ ਉਦੋਂ ਵੀ ਇਹਨਾਂ ਦੀ ਅਕਾਲੀਆਂ ਦੀ ਸਰਕਾਰ ਸੀ ਨਾ ਜੀ ਕੇਂਦਰ 'ਚ ਅੱਜ ਵੀ ਅਕਾਲੀਆਂ ਦੀ ਸਰਕਾਰਾਂ ਦੀ ਕੇਂਦਰ 'ਚ ਕਿ ਇੱਕ ਜਸਟਿਸ ਲੱਗ ਜੇ ਰਣਜੀਤ ਸਿੰਘ ਇਹ ਤਾਂ ਦਹਾਈ ਚੱਕ ਦਿੰਦੇ ਨੇ ਜੀ ਸਾਡੇ ਖਿਲਾਫ਼ ਆ ਜੀ ਫਲਾਨਾ ਅਤੇ ਹੁਣ ਜੇ ਮਗਰਮੱਛ ਦੇ ਜਿਹੜੇ ਹੰਝੂ ਵਹਾਉਂਦੇ ਨੇ ਨਾ ਜੀ ਇਹ ਬਹੁਤ ਗਲਤ ਕੀਤਾ ਉਹ ਆਪੇ ਰੋਗ ਉਹ ਕਹਿੰਦੇ ਨਾ ਜੀ ਆਪੇ ਰੋਗ ਲਾਵੇਂ ਆਪੇ ਦੇਣੀਆਂ ਦਵਾਵਾਂ ਜਾਵੇ ਅਸੀਂ ਦੇਖ ਲਈਆਂ ਤੇਰੀਆਂ ਵਫਾਵਾਂ ਇਹ ਵਫਾਵਾਂ ਨੇ ਇਹਨਾਂ ਦੀਆਂ ਲੋਕਾਂ ਨਾਲ ਚਲੋ ਇੱਕ ਛੋਟਾ ਬ੍ਰੇਕ ਲੈਂਦੇ ਹਾਂ ਮਾਲੀ ਸਾਹਿਬ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਹੈਗੀਆਂ ਅਤੇ ਇਲਜ਼ਾਮ ਹੈ ਜਿਹੜੇ ਅਕਾਲੀ ਦਲ ਉਹਨਾਂ ਦਾ ਕੀ ਜਵਾਬ ਦੇਵੇਗਾ ਅਕਾਲੀ ਦਲ ਵੱਲੋਂ ਕੀ ਡਿਫੈਂਸ ਹੈਗਾ ਉਹਨਾਂ ਦਾ ਬਹੁਤ ਸਾਰੇ ਸਵਾਲ ਹੈਗੇ ਪਰ ਸਵਾਲ ਇਹ ਹੈਗਾ ਇਨਸਾਫ ਕਦੇ ਮਿਲੇਗਾ ਕਿ ਨਹੀਂ ਮਿਲੇਗਾ ਜਾਂ ਅਸੀਂ ਇੱਥੇ ਬੈਠੇ ਸਵਾਲ ਪੁੱਛਦੇ ਰਹਾਂਗੇ ਜਦੋਂ ਅਸੀਂ ਅਦਾਲਤਾਂ ਦੇ ਵਿੱਚ ਜਾ ਕੇ ਇਹਨਾਂ ਕੇਸਾਂ ਬਾਰੇ ਜਾਣਦੇ ਹੈਗੇ ਹਾਂ ਤਾਂ ਉਦੋਂ ਪੀੜਿਤ ਕਹਿੰਦੇ ਹੈਗੇ ਆ ਸਾਨੂੰ ਇਨਸਾਫ ਦੀ ਉਮੀਦ ਹੈਗੀ ਆ ਜਦੋਂ ਉਮੀਦ ਕਹਿੰਦੇ ਹੈਗੇ ਫਿਰ ਸਾਨੂੰ ਬਹਿਸ ਕਰਨੀ ਪੈਂਦੀ ਆ ਸਵਾਲ ਪੁੱਛਣੇ ਪੈਂਦੇ ਆ ਪਰ ਇਹਨਾਂ ਸਵਾਲਾਂ ਦੇ ਜਵਾਬ ਕੌਣ ਦੇਵੇਗਾ ਅਤੇ ਗੁਨਾਹਾਂ ਦਾ ਹਿਸਾਬ ਕਦੋਂ ਹੋਵੇਗਾ ਸਾਨੂੰ ਵੀ ਨਹੀਂ ਪਤਾ ਬ੍ਰੇਕ ਤੋਂ ਵਾਪਸ ਆ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਿਹਾ ਕਿ ਬਰਗਾੜੀ ਅਤੇ ਨਕੋਦਰ ਮਾਮਲੇ ਵਿੱਚ ਇਨਸਾਫ ਲਈ ਚੁੱਕੇ ਜਾ ਰਹੇ ਸਵਾਲਾਂ ਦਾ ਜਵਾਬ ਮਿਲੇਗਾ ਤਾਰਨੀ ਸਾਹਿਬ ਕਾਂਗਰਸ ਦਾ ਬੁਲਾਰਾ ਅੱਜ ਕੱਲ੍ਹ ਕੋਈ ਨਹੀਂ ਆ ਰਿਹਾ ਕਾਂਗਰਸ ਦੇ ਵੀ ਉਨੇ ਸਵਾਲ ਹੈਗੇ ਜਿੰਨੇ ਤੁਹਾਡੇ 'ਤੇ ਹੈਗੇ ਤਾਰਨੀ ਸਾਹਿਬ ਪਰ ਸਵਾਲ ਇਹ ਹੈਗਾ ਕਿ ਤੁਸੀਂ ਮਿਲ ਕੇ ਖੇਡਦੇ ਪਏ ਹੋ ਇੱਕ ਦੂਜੇ ਨੂੰ ਪਾਸ ਦਿੰਦੇ ਪਏ ਹੈਗੇ ਆ CBI ਅਤੇ ਹੁਣ ਤੁਸੀਂ ਵੀ ਸਵਾਲ ਚੁੱਕਣੇ ਆ ਤੁਸੀਂ ਜਦੋਂ ਸਾਰੀ ਕਾਪੀ ਲੈ ਲਓਗੇ ਕੋਰਟ ਦੇ ਵਿੱਚੋਂ ਪੁਲਿਸ 'ਤੇ ਤੁਸੀਂ ਪਹਿਲਾਂ ਸਵਾਲ ਚੁੱਕ ਚੁੱਕੇ ਹੋ ਕਮਿਸ਼ਨ 'ਤੇ ਤੁਸੀਂ ਪਹਿਲਾਂ ਸਵਾਲ ਚੁੱਕ ਚੁੱਕੇ ਹੋ ਹੁਣ ਤੁਹਾਡੀ ਅਗਲੀ ਡਿਮਾਂਡ ਕੀ ਹੋਊਗੀ ਹਾਈਕੋਰਟ ਦੀ ਸਿਟਿੰਗ ਜੱਜ ਤੋਂ ਜਾਂਚ ਹੋਵੇ ਜਾਂ ਕਿਸੇ ਹੋਰ ਤੋਂ ਕੋਈ ਹੈ ਤੁਹਾਡੀ ਡਿਮਾਂਡ ਇਹ ਜਿਹ 'ਤੇ ਤੁਹਾਨੂੰ ਵਿਸ਼ਵਾਸ ਹੋਵੇ ਜਿਹੜੀ ਏਜੰਸੀ ਕਿਹੜੀ ਏਜੰਸੀ ਹੈ ਜਾਂ ਕਿਹੜੇ ਜੱਜ ਹੈ ਜਾਂ ਕਿਹੜੇ ਰਿਟਾਇਰਡ ਜਸਟਿਸ ਹੈ ਜਿਹੜੇ ਇਸ ਮਾਮਲੇ ਦੀ ਜਾਂਚ ਕਰ ਸਕਣ ਦੇਖੋ KP ਜੀ ਇਹ ਸਾਰੇ ਤੁਹਾਡੇ ਜਿਹੜੇ ਸਵਾਲ ਆ ਉਹਨਾਂ ਦਾ ਜਵਾਬ ਇਹ ਹੈਗਾ ਕਿ ਇਸ 'ਤੇ ਜਿਹੜੀ ਸਾਰੀ ਸਿਆਸਤ ਹੈਗੀ ਆ ਉਹ ਕਾਂਗਰਸ ਕਰ ਰਹੀ ਹੈ ਅਕਾਲੀ ਦਲ ਨਹੀਂ ਕਰ ਰਿਹਾ ਦੇਖੋ ਜਿਹੜੀ CBI ਨੂੰ ਜਾਂਚ ਵਾਲੀ ਗੱਲ ਹੈਗੀ ਹੈ 3 FIRਾਂ ਸੀ ਜਿਹੜੀਆਂ ਬਾਜਾ ਖਾਨਾ ਥਾਣੇ ਦੀਆਂ ਸੀ ਇਹਨਾਂ 3 FIRਾਂ ਦੇ ਵਿੱਚ ਜਿਹੜੀ ਹੈਗੀ ਸੀ ਸਿੱਟ ਬਣਾਈ ਗਈ ਸੀ ਪੰਜਾਬ ਗਵਰਨਮੈਂਟ ਦਾ ਸਵਾਲ ਬੜਾ ਸਧਾਰਨ ਹੁੰਦਾ ਮੇਰਾ ਵੀ ਬੜਾ ਸਧਾਰਨ ਜਵਾਬ ਹੈ ਮੈਂ ਸਰ ਇੱਕ ਮਿੰਟ ਨਹੀਂ ਤੁਸੀਂ ਜਦੋਂ ਮੇਰੀ ਗੱਲ ਨਹੀਂ ਤੁਹਾਡੀ ਸਾਹਿਬ ਇਦਾਂ ਨਹੀਂ ਕਰੂਗਾ ਨਾ ਤੁਸੀਂ ਇਹ ਕਹਿ ਦਿਓ ਮੈਂ ਸਵਾਲ ਦਾ ਜਵਾਬ ਨਹੀਂ ਦੇ ਸਕਦਾ ਗੱਲ ਖਤਮ ਹੋ ਗਈ ਮੈਂ ਕਹਿ ਰਿਹਾ ਕਿ ਅਕਾਲੀ ਦਲ ਦਾ ਸਟੈਂਡ ਕੀ ਹੋਊਗਾ ਅਕਾਲੀ ਦਲ ਨੂੰ ਕਿਹੜੀ ਸਟੈਂਡ ਹੋਣਾ ਸੁਣੋ ਪਹਿਲਾਂ ਤੁਸੀਂ ਤੁਹਾਡੀ ਸਾਹਿਬ ਵਿੱਚ ਮੇਰਾ ਤਾਰਾ ਸੁਣੋ ਇੱਕ ਲਾਉਂਦਾ ਸੁਣੋ ਦਾ ਮਾਤਾ ਰੱਖਿਆ ਕਰੋ ਤੁਹਾਨੂੰ ਸਾਹਿਬ ਸੁਣੋ ਦਾ ਮਾਤਾ ਰੱਖਿਆ ਕਰੋ ਤੁਸੀਂ ਵੀ ਸੁਣੋ ਸਵਾਲ ਬੜਾ ਸਿੰਪਲ ਹੈ ਸਵਾਲ ਸੁਧਾਰਨਾ ਮੈਂ ਤੁਹਾਨੂੰ ਪੂਰਾ ਟਾਈਮ ਦੇ ਰਿਹਾ ਸੁਣੋ ਸਵਾਲ ਬੜਾ ਸੁਧਾਰਨਾ ਹੈ ਕਿਹੜੀ ਏਜੰਸੀ ਤੇ ਅਕਾਲੀ ਦਲ ਨੂੰ ਵਿਸ਼ਵਾਸ ਹੈਗਾ ਕਿ ਇਹ ਏਜੰਸੀ ਨਿਰਪੱਖ ਜਾਂਚ ਕਰ ਸਕਦੀ ਹੈ ਚਾਹੇ ਉਹ ਕਮਿਸ਼ਨ ਚਾਹੇ ਉਹ ਕੋਈ ਸਿਟਿੰਗ ਜੱਜ ਹੈ ਚਾਹੇ ਕੋਈ ਪੰਜਾਬ ਪੁਲਿਸ ਹੈ ਚਾਹੇ ਕੇਂਦਰੀ ਏਜੰਸੀ ਹੈ ਕਿਸੇ ਦਾ ਨਾਮ ਤਾਂ ਲਓ ਨਾ
असी ना क्यों लीए मैं कहना कि असी पुलिस नू इनवेस्ट सिट नू दिती सी और सिट ने सारा कुछ कढ़ता सी उन्हां दी जिहड़ी हैगी आ रिपोर्ट आ गई सी ईवन उन्होंने 164 दी स्टेटमेंट 164 सीआरपीसी दी स्टेटमेंट रिकॉर्ड कराती सी उन्होंने कल्ला कल्ला दसिया खटड़ा दी गल कर रहे हो हाँ जी उहदे मुताबक जिहड़ा हैगा सीबीआई नू जिहड़ा हैगा उह सफिशिएंट सी और दूजी गल थोड़ा जिहा मैं जिहड़ी हैगी इहनां ने लीगल गल कीती हैगी आ ਉਹਨੂੰ ਕਰੈਕਟ ਕਰ ਦੇਣਾ ਚਾਹੁੰਦਾ ਜਿਹੜੀ ਸੀਬੀਆਈ ਕਲੋਜ਼ਰ ਰਿਪੋਰਟ ਦਿੰਦੀ 169 ਸੀਆਰਪੀਸੀ ਦੇ ਥੱਲੇ ਇਹਦੇ ਵਿੱਚ ਸਿੰਪਲ ਇਹ ਹੈਗਾ ਜੇ ਉੱਥੇ ਜਾ ਕੇ ਕੰਪਲੇਨੈਂਟ ਸਟੇਟ ਕੋਈ ਵੀ ਬੰਦਾ ਇਹ ਕਹਿੰਦਾ ਵੀ ਆਈ ਐਮ ਨੋਟ ਸੈਟੀਸਫਾਈਡ ਵਿਦ ਦਾ ਦੇਅਰ ਰਿਪੋਰਟ ਕੋਈ ਵੀ ਸਿਰਫ ਕੋਈ ਉਹਨਾਂ ਚੋਂ ਹਾਂ ਨਾ ਨਾ ਕੰਪਲੇਨੈਂਟ ਔਰ ਸਟੇਟ ਦੋਹਾਂ ਚੋਂ ਇੱਕ ਮੇਰੀ ਗੱਲ ਸੁਣ ਲਓ ਦੂਜੀ ਗੱਲ ਤਾਂ ਉਹਨਾਂ ਨੇ ਜਿਹੜਾ ਹੈਗਾ ਫਰਦਰ ਇਨਵੈਸਟੀਗੇਸ਼ਨ ਲਈ ਕਰ ਦੇਣਾ ਮੇਰੀ ਥੋੜ੍ਹੀ ਜਿਹੀ ਟੈਕਨੀਕਲ ਸੁਣ ਲਿਓ ਇਸ ਦੇ ਵਿੱਚ ਇਹਨਾਂ ਨੇ ਇੱਕ ਕੁਐਸਚਨ ਉਠਾਇਆ ਕਿ ਬੈਨੀਫਿਟ ਆਫ ਡਾਊਟ ਦੇ ਕੇ ਇਹ ਸੁਪਰੀਮ ਕੋਰਟ ਤੱਕ ਜਾਣਗੇ ਮੈਂ ਤੁਹਾਡੇ ਨੋਟਸ ਦੇ ਵਿੱਚ ਲਿਆ ਦੇਣਾ ਚਾਹੁੰਦਾ ਕਿ ਰੂਸ਼ੀ ਮਰਡਰ ਕੇਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਹਨਾਂ ਨੇ ਰਿਪੋਰਟ ਦਿੱਤਾ ਸੀ ਕਲੋਜ਼ ਰਿਪੋਰਟ ਉਸ ਤੋਂ ਪਹਿਲਾਂ ਇੱਕ ਜ਼ਾਹਿਰਾ ਖਤੂਨ ਕੇਸ ਹੋਇਆ ਸੀ ਗੁਜਰਾਤ ਦਾ ਉਸ ਦੇ ਵਿੱਚ ਵੀ ਇਹਨਾਂ ਨੇ ਪਰ ਉਹ ਸੁਪਰੀਮ ਕੋਰਟ ਤੱਕ ਇਹਨਾਂ ਦੇ ਜਿਹੜੀ ਤੁਸੀਂ ਪਟੀਸ਼ਨ ਪਾਉਣੀ ਹੈਗੀ ਇਹਦੇ ਅਗੇਂਸਟ ਮੇਰਾ ਸਵਾਲ ਹੈਗਾ ਕਿ ਤੁਸੀਂ ਚਾਹੁੰਦੇ ਹੋ ਕਿ ਸੀਬੀਆਈ ਹੀ ਇਸ ਦੀ ਜਾਂਚ ਅੱਗੇ ਜਾਰੀ ਰੱਖੇ ਨਹੀਂ ਅਸੀਂ ਤਾਂ ਕਹਿੰਦੇ ਆ ਵੀ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਕੋਈ ਕਰੇ ਮੇਰੇ ਸਵਾਲ ਦਾ ਜਵਾਬ ਨਹੀਂ ਦਿੰਦੇ ਪਤਾ ਨਹੀਂ ਧਾਰੇ ਸਾ ਪਤਾ ਨਹੀਂ ਕਿਉਂ ਨਹੀਂ ਅਸੀਂ ਤਾਂ ਕਹਿੰਦੇ ਆ ਜੇ ਹੁਣ ਨਹੀਂ ਪਾ ਸਕਦੇ ਕੋਈ ਤਾਂ ਕਰ ਨਹੀਂ ਸਕਦੇ ਪਾਸ ਅਸੀਂ ਕਹਿ ਰਹੇ ਆ ਸੁਣਾਣੀ ਹੈ ਅਸੀਂ ਨਹੀਂ ਪਾ ਸਕਦੇ ਇਹ ਇਸ਼ੂ ਆ ਕੋਣ ਕੋਈ ਕਿਵੇਂ ਕਰ ਲੇਗਾ ਸੁਣਦੇ ਆ ਅਸੀਂ ਕਰ ਵਾਸਤੇ ਦੋ ਗੱਲਾਂ ਨਹੀਂ ਤੁਸੀਂ ਇਹਨਾਂ ਨੇ ਮੈਂ ਮੇਰੀ ਸੁਣ ਇਹਨਾਂ ਨੇ ਕਿਸ ਬੇਸ ਤੇ ਕਿਹਾ ਇਹਨਾਂ ਨੇ ਸਿਆਸਤ ਖੇਡ ਲਈ ਆ ਇਹ ਹੋਮ ਮਿਨਿਸਟਰ ਨੂੰ ਮਿਲ ਚੁੱਕੇ ਆ ਔਰ ਅਸੀਂ ਆਪਣੇ ਐਡਵੋਕੇਟਸ ਦੀ ਟੀਮ ਕਨਸਟੀਟਿਊਟ ਕਰ ਤੁਸੀਂ ਐਡਵੋਕੇਟ ਹੋ ਤੁਸੀਂ ਆਪ ਵੀ ਐਡਵੋਕੇਟ ਹੋ ਬਿਲਕੁਲ ਤੁਸੀਂ ਇਸ ਕੇਸ ਵਿੱਚ ਕੀ ਕਰ ਸਕਦੇ ਹੋ ਤੁਹਾਡੇ ਸਾਹਮਣੇ ਪ੍ਰੋਟੈਸਟ ਪਟੀਸ਼ਨ ਸਾਡੇ ਵੱਲੋਂ ਫਾਈਲ ਹੋ ਗਈ ਬਿਲਕੁਲ ਬੋਲੋ ਇਹ ਪਤਾ ਕੀ ਹੈ 2.5 ਸਾਲ ਲੰਘ ਗਿਆ ਤੇ 2.5 ਸਾਲ ਨੂੰ ਲਮਕਾਉਣ ਵਾਸਤੇ 1.5 ਸਾਲ ਦੇਖੋ ਇਹ 2.5 ਸਾਲ ਲਮਕਾਉਣ ਵਾਸਤੇ ਇਹੋ ਜਿਹੀ ਖੇਡ ਇਹਨਾਂ ਨੂੰ ਖੇਡਣੀ ਪੈਗੀ ਮੇਨ ਗੱਲ ਇਹ ਆ ਕਿ ਤੁਸੀਂ ਦੇਖੋ ਜੇ ਇਹਨਾਂ ਨੇ ਜੇ ਸੱਚੇ ਹੋਣ ਜੇ ਸੱਚਾਈ ਦੇ ਨੇੜੇ ਹੋਣ ਜਿਹੜਾ ਕੰਮ ਰਵਿੰਦਰ ਸਿੰਘ ਲਿਤਰਾ ਦੇ ਪਿਤਾ ਜੀ ਕਰ ਰਹੇ ਆ ਸਰਦਾਰ ਬਲਦੇਵ ਸਿੰਘ ਤੇ ਉਹਨਾਂ ਦੇ ਭਾਈ ਹਰਵਿੰਦਰ ਸਿੰਘ ਉਹ ਕੰਮ ਕਿਹਨੂੰ ਕਰਨਾ ਚਾਹੀਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਕੰਮ ਕਰਨਾ ਚਾਹੀਦਾ ਸੀ ਅਕਾਲੀ ਦਲ ਨੂੰ ਜੇ ਇਹਨਾਂ ਨੂੰ ਵਾਕਈ ਅਸੀਂ ਤਾਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਪੁੱਛੋ ਉਹਨਾਂ ਨੂੰ ਉਹਨਾਂ ਦੇ ਪਿਤਾ ਨੂੰ ਪੁੱਛੋ ਤੁਸੀਂ ਉਹਨਾਂ ਟੱਚ ਹੋ ਬਿਲਕੁਲ ਤੁਸੀਂ ਸਪੋਰਟ ਕਰ ਰਹੇ ਹੋ ਹਾਂ ਬਿਲਕੁਲ ਉਹਨਾਂ ਦੀ ਸਪੋਰਟ ਕਰ ਰਹੇ ਹਾਂ ਬਰਸੀ ਤੇ ਜਾਂਦੇ ਹਾਂ ਔਰ ਉੱਥੇ ਲਗਾਤਾਰ ਇਸ ਕੇਸ ਦੇ ਵਿੱਚ ਇਹਨਾਂ ਨੂੰ ਤਾਂ ਯਾਦ ਕਰਾ ਕੇ ਤੇ ਉਹਨਾਂ ਦੀਆਂ ਫੋਟੋਆਂ ਅਜਾਇਬ ਘਰ ਦੇ ਵਿੱਚ ਲਵਾਈਆਂ ਨਹੀਂ ਤਾਂ ਇਹਨਾਂ ਨੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਭੁੱਲੀ ਬੈਠੀ ਸੀ ਹੁਣ ਜਾ ਕੇ ਆ ਪਿਛਲੇ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜਬੂਰਨ ਤੌਰ 'ਤੇ ਉਹਨਾਂ ਪਰਿਵਾਰਾਂ ਨੂੰ ਬੁਲਾ ਕੇ ਉਹਨਾਂ ਦੀਆਂ ਫੋਟੋਆਂ ਸਿੱਖ ਅਜਾਇਬ ਘਰ ਦੇ ਵਿੱਚ ਲਾਉਣੀਆਂ ਪਈਆਂ ਹਾਂਜੀ ਬੁੱਢਾ ਸਿੰਘ ਲਾਸਟ ਮਿੰਟ ਸਾਡੀ ਰਾਜਨੀਤੀ ਦੀ ਮਜਬੂਰੀ ਇਹ ਕੁਛ ਇਹ ਆ ਵੀ ਦਿਖਾਉਂਦੇ ਅਸੀਂ ਕੁਛ ਹੋਰ ਆ ਹੁੰਦਾ ਐਕਚੁਅਲ ਦੇ ਵਿੱਚ ਕੁਛ ਹੋਰ ਆ ਅਸੀਂ ਪੋਲੀਟਿਕਸ ਕੁਛ ਹੋਰ ਖੇਡਦੇ ਹਾਂ ਜਿਹੜੀ ਸੈਕਿੰਡ FIR ਦਰਜ ਹੋਈ ਸੀ ਉਸ ਪੁਲਿਸ ਸਟੇਸ਼ਨ ਦੇ ਵਿੱਚ ਕੋਟਕਪੂਰੇ ਜਾਂ ਮੈਂ ਐਗਜ਼ੈਕਟ ਪਲੇਸ ਵਾਜਾ ਕਰਨਾ ਉਹਦੀ ਕੁਐਸ਼ਨਿੰਗ ਲਈ ਵੀ ਹਾਈ ਕੋਰਟ ਪਟੀਸ਼ਨ ਪੈ ਚੁੱਕੀ ਹੈ ਅਤੇ ਨੋਟਿਸ ਹੋ ਰਿਹਾ ਵਾ ਸਾਰੇ ਪੁਲਿਸ ਵਾਲੇ ਬਾਹਰ ਨੇ ਹਾਲ ਤਾਂ ਇਹ ਹੋਇਆ ਪਿਆ ਜਦੋਂ ਲਾਈਫ ਇੰਪ੍ਰਿਜ਼ਨਮੈਂਟ ਵੀ ਹੋ ਜਾਂਦੀ ਆ ਤਾਂ ਉਹ ਬੰਦੇ ਪੋਲੀਟੀਕਲ ਇਨਫਲੂਐਂਸ ਗਵਰਨਰ ਤੱਕ ਮੈਨੇਜ ਹੋ ਕੇ ਛੱਡੇ ਜਾਂਦੇ ਆ ਤੁਸੀਂ ਵੇਖਿਆ ਨਹੀਂ ਹਰਜੀਤ ਸਿੰਘ ਦੇ ਬਹੁਤ ਵੱਡਾ ਇਲਜ਼ਾਮ ਲਾ ਰਹੇ ਤੁਸੀਂ ਇਲਜ਼ਾਮ ਫਰਜੀਤ ਸਿੰਘ ਦੇ ਕੇਸ ਕੀ ਹੈ ਤਿੰਨ ਪੁਲਿਸ ਵਾਲਿਆਂ ਨੂੰ ਬਰੀ ਕਰ ਦਿੱਕੇ ਤੇ ਉਹਨਾਂ ਨੂੰ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਉਹ ਰਿਹਾ ਕਰਦੇ ਦੋ ਇਸ਼ੂ ਜਿਹੜੇ ਮੈਂ ਕਰ ਰਿਹਾ ਪ੍ਰੋਟੈਸਟ ਪਟੀਸ਼ਨ ਬਾਰੇ ਮੈਨੂੰ ਦੱਸੋ ਪ੍ਰੋਟੈਸਟ ਪਟੀਸ਼ਨ ਜਿਹੜੀ ਹੈ ਜੀ ਕੋਈ ਵੀ ਅਫੈਕਟਡ ਬੰਦਾ ਉਹ ਕੋਰਟ ਨੂੰ ਕਨਵਿੰਸ ਕਰੇ ਕਿ ਮੈਂ ਇਹਦੇ ਤੇ ਡਾਇਰੈਕਟਲੀ ਜਿਹੜਾ ਅਫੈਕਟਡ ਹੈ ਜਿਵੇਂ SGPC ਜਿਹੜੀ ਹੈ ਉਹ ਵੀ ਅਪਰੋਚ ਜਿਹੜੀ ਆ ਕਰ ਸਕਦੀ ਆ ਕੋਈ ਹੋਰ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਜਾਂ ਸੋਸ਼ਲ ਆਰਗੇਨਾਈਜੇਸ਼ਨ ਸ਼੍ਰੋਮਣੀ ਨਾ ਪੋਲੀਟੀਕਲ ਨਹੀਂ ਸ਼੍ਰੋਮਣੀ ਕਮੇਟੀ ਪਾ ਸਕਦੀ ਦੈਟ ਇਜ਼ ਕੰਪੀਟੈਂਟ ਉਹ ਪਾ ਸਕਦੀ ਹੈ ਸੈਕਿੰਡ ਗੱਲ ਜਿਹੜੀ ਭਾਈ ਸਾਹਿਬ ਨੇ ਕਹੀ ਸੀ ਕਿ ਜੇ 2.5 ਸਾਲ ਤੱਕ ਹੋਰ ਹੈ ਮੈਂ ਇਹ ਕਹਿਣਾ ਚਾਹੁੰਦਾ ਕਿ 2.5 ਸਾਲ ਨਹੀਂ ਹਰਿਆਣੇ 'ਚ ਇਲੈਕਸ਼ਨ ਜਿਹੜੀ ਆ ਅਕਤੂਬਰ ਦੇ ਵਿੱਚ ਆ ਰਹੀ ਹੈ CBI ਦੀ ਜਿਹੜੀ ਟਾਈਮਿੰਗ ਹਮੇਸ਼ਾ ਟਾਈਮਿੰਗ ਜਿਹੜੀ ਆ ਦੈਟ ਇਜ਼ ਵੈਰੀ ਇੰਪੋਰਟੈਂਟ ਕਿ ਇਸ ਸਮੇਂ ਦੇ ਉੱਤੇ ਆ ਕੇ ਜਿਹੜਾ ਵਾ ਉਹ ਕਲੋਜ਼ਰ ਰਿਪੋਰਟ ਦੇਣਾ
निर्दोष डिकलेयर करना वह हरियाणा की इलैक्शन जी हम अक्तूबर के आ रही है और उही कारण है दूजे पासे कि अजे तक जो अंदर बैठा राम रहीम सो कॉल्ड उन्हों अजे तक इन्नी सीरीयस केस हो बड़े ईमानदार असं पुलिस अफसर कहने पुछगिछ अजे तक जी नहीं हुई जेड़ा मेन एक जेड़ा जेड़ा दोषी आ मेन जड़ जी सारे कुछ की आ अजे तक एसजीपीसी राम रहीम की पुछगिछ के लिए कोई पिटीशन दाखिल कर सकती बिल्कुल कर सकती है कर सकती है बिल्कुल दैट इज कंपीटेंट कंपीटेंट दो सवाल है मेरे राम रहीम की पुछगिछ के लिए एसजीपीसी कोई पिटीशन पा सकती है देखो हालात उसका रोल जो बेचे सारे कुछ देखो हालात इस तरह के पैदा हुए भी हैं जेड़े कुंवर विजय प्रताप सिंह ने कुंवर विजय प्रताप सिंह ने अकाली दल एक पार्टी बना के रखता पर नाल दी नाल मेरी सुनता लाओ नाल दी नाल ये हैगा कि श्रोमणी अकाली दल हमेशा ही चाहता है कि ये जेड़ा हैगा जेड़ा भी उहदे च दोषी हैगा लीगली जवाब दे दो धारी साहब मैनूं लीगली नहीं ज्यादा कुछ पता मैं इसलिए तुहानूं तुहानूं लोकां नूं सद्दे ना मैं ही सवाल कर रहा राम रहीम दी पुछगिछ दे लई की एसजीपीसी पटीशन पा सकदी है पटीशन नहीं पाउण दी लोड़ हैगी सिट कोला मामला एसजीपीसी अपील कर सकदी है एसजीपीसी कुछ नहीं कर सकदी ए प्रोटेस्ट पटीशन जिहड़ी हुण प्रोटेस्ट पटीशन तुसीं सीबीआई दी क्लोजर रिपोर्ट दे खिलाफ पाउणी है कि अकाली दल पा रहा जे एसजीपीसी दे थ्रू पा रहे उन्होंने कमेटी कोल 96 लख दे इश्तिहार लवा के मैं दसदा जी मैं दसदा ओ माफी ना मैं उस दा जवाब देण लग्या जी जिहड़ी सनारिया जेल आली गल हैगी आ असीं बिल्कुल चाहुंदे आ कि उहदी पुछगिछ होणी चाहीदी आ दुध का दुध पानी का पानी होना चाहिए एसजीपीसी बतौर धार्मिक जथेबंदी की इस मामले दे विच कोई कदम बढ़ा सकती है नहीं इहदे च पटीशन नहीं पै सकदी की कर सकदी एसजीपीसी कुछ कर सकदी है कि नहीं नहीं बिल्कुल नहीं कर सकदी नहीं कर सकदी नहीं नहीं कर सकदी माली साहब मैं चर्चा समाप्त करनी है माली साहब लीगली ते पॉलिटिकली इस पूरे मामले नूं मैं जे दोनों मामले की गल करा जां इस कौम नाल जुड़े हुए सारे मामले की गल करा ते लीगली ते प्रैक्टिकली तुहाडी समझ की कहिंदी है कि इन्हां मामले च कीता की जा सकता है देखो वकील साहिबान ने बहुत सारियां गल्लां दसियां ने पर जिहड़ी सवाल तुसी उठाया वह बहुत गल साफ आ एक वेला हुंदा सी जदों अकाल तख्त दे जथेदार दी अपनी हैसियत अपने लगा हुंदे सी सिखां दे नाल श्रोमणी कमेटी दे प्रधान दे अपनी हैसियत अपने लगा हुंदे सी अकाली दल दे प्रधान दे अपनी हैसियत ते अपने लगा हुंदे सी जिहड़ियां मुख मंत्री अकाली दल दा हुंदा सी उहदियां सीमताइयां जिहड़ियां हुंदियां सी उधरों पूरियां हो जांदियां सी हुण सीबीआई मांगू बादल परिवार दे पिंजरे दे तोते ने सारे इस करके ना सीबीआई ना माली साहब कैप्टन सरकार दे सवाल क्यों नहीं चकदे पे तुसीं माली साहब कैप्टन सरकार ने 2.5 सालां विच की कीता सीबीआई जे क्लोजर रिपोर्ट पा रही है ते कैप्टन सरकार दी भी नाकामी नहीं दो पक्खां ने मेरी दोहे गल सुणो ना मैं इहदों पहलां कह के हटिया भी अमरिंदर नूं विधान सभा ने हुक्म दित्ता भी सीबीआई तों वापस लै उन्हें नहीं लाए तिने केस मैं कहना वो कहना मैं इंसाफ देना मैं कहना रल के खेड रहा जिहड़ी गल तुसी कहा सी ना भी कोई दखल दे सकदा दखल तो इन्होंने उदो नहीं दिता सी जदों सौदा साहब के खिलाफ केस वापस ले लिया ना अकाली दल बोलिया ना अकाल तख्त बोलिया ना श्रोमणी कमेटी बोली श्रोमणी कमेटी दखल दे सकती है बहुत हद तक दे सकती है पर उन्हें मूँह च घूंगणियां पईआं ने आखिर च बाबा नानक साहब का आप 550 साल वह मना रहे हैं ना जी दो संदेश याद रख लो गल्लें असीं चंगियां अचारीं बुरियां मन कसंधां कालियां बाहरों चिटवियां अपराधी दूणा ने वे ज्यों हंता मुरगाए चलो बहुत धन्यवाद माली साहब इस तो अगे मैं कुछ नहीं कहूँगा सारे मैं उन्होंने बहुत धन्यवाद करदा पता नहीं इस पूरे मामले दे विच अगे की होना हैगा तुहाडे सामने सब कुछ होगा पर जो तिकर कुछ नहीं होगा उदों तिकर मैं इस मंच ते बहस करदा रहूँगा बहुत धन्यवाद